भगवन्तो सुखौ होटल गुर से अहनेस सहज सुब दर्शन परसया जन्म मरण दुख वै सिफत खसमी नूर अरसों कुरसों तुद डिठे सचे पातशाह मल जन्म जन्म दी तुद डिठे सचे पातशाह मल जन्म जन्म दी कटिया जुगो जुग अटल चवर तख्त सिंघासन दे मालिक धन गुरु ग्रंथ साहिब जियां दी पवित्र पावन हजूरी दा आनंद माण रही गुरु की संगत सारियां तों पहला सतगुरां दी बख्शिश गुरफते दी हाजरी लवाईए मिलके आखिए वाहिगुरु जी का खालसा वाहिगुरु जी की फतेह। साहिब गुरु गोबिंद सिंह महाराज दे दरबार दे विच विद्वान बैठे होए कवि जन बैठे होए विचार चल रही है जपजी साहब दी गुरबाणी दे उपर वख वख विद्वाना ने आपो अपने विचार दिते गुरबाणी दा फला महात्म दसिया। ब्रिजलाल नाम दा जो पंडित है उसने आख्या इस बाणी नूं पढ़ के 15 गुण जिहड़े हन मेरी समझ मुताबक ओह प्राप्त होंदे। बाकी विद्वाना ने वक्री वक्री पौड़ी दा महात्म कथन किया। ये बचन प्रसंग आपां पिछे सरवण कर आए अगे जिवें महाराज साहब जी खालसे दी मर्यादा दसदे पए वह बचन आपां अज सरवण करांगे। आओ मन दे त्यार नूं टकाईए भावना दे नाल सरवण करिए मिलके आखिए सतनाम श्री वाहिगुरु वाहिगुरु साहिब जी। मदरा दहता सप्त कुल इत्थे बचन आ गया कहन लगे मदरा जो शराब है शराब दा अखरी अर्थे करदे ने शरारत दा पाणी आप नाम पाणी दा है जिवें आपां पढ़दे हां पंजाब पंज आब पंज पाणियां दी धरती आप नाम पाणी दा है ते सस्से तों शशे तों भाव है शरारत जिसनों पीतियां शरारतां सुझ जान उसनों कहिंदे शराब। शराब दा दूजा नाम मदरा है कहन लगे मदरा दहता सपत कुल शराब पीन वाले दियां सत कुलां जिहड़ियां ओह बर्बाद हुंदियां नष्ट हुंदियां खराब हो जांदियां ऐसा इस शराब नूं माड़ा मन्निया है। बिखली मत जो पीवते बिखली मत बौरी एक भजन महाराज जिया दा कहन लगे जिहड़ा व्यक्ति शराब पींदा है शराब पीन वाला व्यक्ति नूं इन्ना माड़ा मन्निया है कि उसकी संगत जिहड़ी है वह विसवा दे नाल कसन कीती है। इत्थे बचन आ गया कहन लगे सत कुलां उस दियां दागी हुंदियां कलंकत हुंदियां जिहड़ा इस भैड़े नशे की वरतों करदा है। मदरा दहता सप्त कुल भंग दहै तन एक जो भंग है जिसनों सुखा कहा जाता है ये जो भंग पीन वाले हिंदू मत विच भी जिहड़े शिवजी दे उपासक ने वह भंग दा घोटा पींदे अते फिर उसदे गीत गाउंदे भंग दी सिफत करदे। शिवजी दे उपासकां ने चौंकड़ा लाउण वास्ते भंग दी वरतों कीती है सिद्धां ने समाधियां लाउण वास्ते भंग दी वरतों कीती है। इस तरह हिंदुस्तान दे जिहड़े साधु सन वो भंग पी के ते आखदे साडी सुरती जुड़दी है। बादशाह बाबर जदों गुरु नानक देव महाराज दे चरणां विच आया ना इतिहास विच बचन आउंदा है इमनाबाद की धरती के उपर बादशाह बाबर ने बड़ी वड्डी फौज नाल हमला करके इतों के पठाणा नूं सजावां दित्तियां
ਏਮਨਾਬਾਦ ਨੂੰ ਕਬਜ਼ੇ ਵਿੱਚ ਕਰ ਲਿਆ। ਜਿਹੜੇ ਲੋਕ ਲੜੇ ਜਾਂ ਅੱਗੋਂ ਅੜੇ ਉਹਨਾਂ ਨੂੰ ਜੇਲ੍ਹ ਵਿੱਚ ਪਾਇਆ ਗਿਆ। ਉਹਨਾਂ ਲੋਕਾਂ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਵੀ ਜੇਲ੍ਹ ਵਿੱਚ ਪਾਇਆ ਗਿਆ। ਸਾਰਿਆਂ ਦੇ ਅੱਗੇ ਚੱਕੀਆਂ ਰੱਖ ਦਿੱਤੀਆਂ, ਚੱਕੀਆਂ ਪੀਸਣਾ ਕਰੋ। ਗੁਰੂ ਨਾਨਕ ਸਾਹਿਬ ਦੀ ਚੱਕੀ ਆਪੇ ਚੱਲਦੀ ਹੈ। ਮਹਾਰਾਜ ਦੀ ਇਸ ਵਿਖਾਉਣ ਵਾਲੀ ਗੱਲ ਤੋਂ ਪ੍ਰਭਾਵਿਤ ਹੋ ਕੇ ਬਾਦਸ਼ਾਹ ਸ਼ਰਨ ਵਿੱਚ ਆ ਕੇ ਮਹਾਰਾਜ ਵਾਸਤੇ ਪਿਆਲਾ ਲੈ ਕੇ ਆਇਆ, ਭੰਗ ਦਾ ਪਿਆਲਾ। ਮਹਾਰਾਜ, ਮੇਰੇ ਵੱਲੋਂ ਆਪ ਜੀ ਪ੍ਰਸ਼ਾਦ ਅੰਗੀਕਾਰ ਕਰੋ। ਉਹਦੇ ਇਹ ਲਿਆਉਣ ਦਾ ਕਾਰਨ ਇਹ ਸੀ ਕਿ ਉਸ ਨੂੰ ਲੋਕਾਂ ਨੇ ਦੱਸਿਆ ਸੀ ਜਾਂ ਉਸਦੀ ਇਹ ਜਾਣਕਾਰੀ ਸੀ ਵੀ ਹਿੰਦੁਸਤਾਨ ਦੇ ਜਿਹੜੇ ਪੀਰ ਫਕੀਰ ਸਾਧੂ ਸੰਤ ਨੇ ਉਹ ਭੰਗ ਪੀਂਦੇ ਨੇ। ਮੈਂ ਇਹ ਲੈ ਕੇ ਜਾਵਾਂਗਾ, ਮੇਰੇ 'ਤੇ ਖੁਸ਼ ਹੋ ਜਾਣਗੇ ਅਤੇ ਮੈਨੂੰ ਮਾਫ਼ ਕਰ ਦੇਣਗੇ, ਤਾਂ ਉਹ ਪਿਆਲਾ ਲੈ ਕੇ ਆਇਆ ਸੀ। ਸੋ ਇਹ ਇੱਕ ਉਦਾਹਰਣ ਹੈ ਕਿ ਉਹਨਾਂ ਸਮਿਆਂ ਵਿੱਚ ਜਿਹੜੇ ਸ਼ਿਵਜੀ ਦੇ ਉਪਾਸਕ ਨੇ ਉਹ ਆਖਦੇ ਵੀ ਭੰਗ ਪੀ ਕੇ ਸਮਾਧੀ ਲੱਗਦੀ ਹੈ। ਸਿੱਧ ਆਖਦੇ ਭੰਗ ਪੀ ਲਈਏ ਅਤੇ ਧਿਆਨ ਜੁੜ ਜਾਂਦਾ ਹੈ। ਇਸ ਤਰ੍ਹਾਂ ਦੀਆਂ ਕਥਾ ਕਹਾਣੀਆਂ ਫੈਲਣ ਕਰਕੇ ਬਹੁਤ ਲੋਕ ਇਸ ਭੰਗ ਨੂੰ ਉੱਤਮ ਸਮਝਣ ਲੱਗ ਪਏ, ਅਤੇ ਇੱਥੋਂ ਤੱਕ ਕਿ ਬਾਦਸ਼ਾਹ ਬਾਬਰ ਵੀ ਭੰਗ ਦਾ ਪਿਆਲਾ ਲੈ ਕੇ ਆ ਗਿਆ। ਅਤੇ ਸਾਡੇ ਸਿੱਖ ਮਤ ਵਿੱਚ ਵੀ ਇੱਕ ਤਬਕਾ ਇਹੋ ਜਿਹਾ ਹੈ ਜਿਹੜਾ ਇਸ ਭੰਗ ਦੀ ਵਰਤੋਂ ਕਰਦਾ ਹੈ। ਸੋ ਮਹਾਰਾਜ ਕਹਿਣ ਲੱਗੇ, ਭਾਈ ਇਹ ਜਿਹੜੀ ਭੰਗ ਪੀਣੀ ਇਹ ਗੁਰਸਿੱਖ ਵਾਸਤੇ ਮਨਾ ਹੈ, ਗੁਰਸਿੱਖ ਨੂੰ ਮਨਾਈ ਹੈ ਭੰਗ ਪੀਣ ਦੀ ਵੀ। ਕਿਸੇ ਵੀ ਤਰ੍ਹਾਂ ਦਾ ਨਸ਼ਾ, ਇਕੱਲੀ ਭੰਗ ਦੀ ਗੱਲ ਨਹੀਂ ਹੈ, ਗੁਰਮੁਖੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਹੈ ਉਹ ਸਿੱਖ ਨਾ ਪੀਵੇ। ਪਰ ਜਿਹੜਾ ਭੰਗ ਪੀਂਦਾ ਹੈ, ਭੰਗ ਦਹਿ ਤਨ ਏਕ ਵਚਨ ਆ ਗਿਆ, ਕਹਿਣ ਲੱਗੇ ਵੀ ਭੰਗ ਪੀਣ ਵਾਲਾ ਜਿਹੜਾ ਵਿਅਕਤੀ ਹੈ ਅਤੇ ਉਸਦਾ ਇੰਨਾ ਮਾੜਾ ਪ੍ਰਭਾਵ ਹੈ, ਮੰਨਿਆ ਜਾਂਦਾ ਹੈ, ਗੁਰੂ ਜੀ ਕਥਨ ਕਰਦੇ ਪਏ ਵੀ ਉਸਦੇ ਸਰੀਰ ਨੂੰ ਭੰਗ ਸਾੜ ਸੁੱਟਦੀ ਹੈ, ਉਸਦੇ ਆਪਣੇ ਤਨ ਨੂੰ ਬਹੁਤ ਭਾਰੀ ਨੁਕਸਾਨ ਦਿੰਦੀ ਹੈ। ਸਤਕੁਲ ਦਹਿਤਾ ਜਗਤ ਜੂਠ, ਇਸੇ ਤਰ੍ਹਾਂ ਜਿਹੜੀ ਜਗਤ ਜੂਠ ਤੰਬਾਕੂ ਹੈ ਇਹ ਸਤਕੁਲਾਂ ਬਰਬਾਦ ਕਰ ਦਿੰਦੀ ਹੈ, ਸਤਕੁਲਾਂ ਨਸ਼ਟ ਕਰ ਦਿੰਦੀ ਹੈ। ਤੰਬਾਕੂ ਦੇ ਬਾਬਤ ਇਕੱਲਾ ਸਿੱਖ ਧਰਮ ਦੇ ਵਿੱਚ ਨਹੀਂ, ਹਿੰਦੂ ਧਰਮ ਔਰ ਇਸਲਾਮ ਦੇ ਵਿੱਚ ਵੀ ਬੜਾ ਭਾਰੀ ਗ੍ਰੰਥਾਂ ਵਿੱਚ ਇਸ ਦਾ ਵਿਰੋਧ ਲਿਖਿਆ ਹੈ ਕਿ ਤੰਬਾਕੂ ਖਾਣ ਵਾਲਾ ਰੱਬ ਦੀ ਇਬਾਦਤ ਨਹੀਂ ਕਰ ਸਕਦਾ ਹੈ। ਸੋ ਇਸ ਕਰਕੇ ਕਹਿਣ ਲੱਗੇ ਵੀ ਇਹ ਜੋ ਤੰਬਾਕੂ ਹੈ ਸਤਕੁਲਾਂ ਨਸ਼ਟ ਕਰ ਦਿੰਦਾ, ਖਰਾਬ ਕਰ ਦਿੰਦਾ ਹੈ, ਐਸਾ ਇਹ ਵੱਡਾ ਭਾਰੀ ਪਾਪ ਹੈ। ਨਿੰਦਾ ਦਹਿ ਅਨੇਕ, ਪਰ ਜਿਹੜਾ ਵਿਅਕਤੀ ਨਿੰਦਿਆ ਕਰਦਾ ਹੈ ਨਾ, ਉਸ ਦੀਆਂ ਕਿੰਨੀਆਂ ਕੁ ਕੁਲਾਂ ਖਰਾਬ ਹੋ ਜਾਂਦੀਆਂ ਗਿਣਤੀ ਕੋਈ ਨਹੀਂ ਹੈ। ਮਹਾਰਾਜ ਨੇ ਤਾਂ ਹੀ ਆਖਿਆ ਨਿੰਦਾ ਭਲੀ ਕਿਸੇ ਕੀ ਨਾਹੀ, ਭਾਵੇਂ ਕੋਈ ਚੰਗਾ ਹੈ ਭਾਵੇਂ ਕੋਈ ਮਾੜਾ, ਕਿਸੇ ਦੀ ਨਿੰਦਿਆ ਕਰਨੀ ਚੰਗਾ ਬਚਨ ਨਹੀਂ ਹੈ। ਕਦੇ ਵੀ ਸਿੱਖ ਨਿੰਦਿਆ ਨਾ ਕਰੇ, ਨਿੰਦਿਆ ਤੋਂ ਬਚ ਕੇ ਰਹਿ। ਨਿੰਦਿਆ ਕਰਨਾ ਕਿਸੇ ਦੇ ਪਾਪ ਧੋਣ ਵਾਲੀ ਗੱਲ ਹੈ। ਭਗਤਾਂ ਨੇ ਤਾਂ ਹੀ ਆਖਿਆ ਨਿੰਦੋ ਨਿੰਦੋ, ਸਾਡੀ ਨਿੰਦਿਆ ਕਰੋ ਸਾਡੀ ਨਿੰਦਿਆ ਕਰੋ, ਜਿੰਨੀ ਨਿੰਦਿਆ ਕਰੋਗੇ ਸਾਡੇ ਪਾਪ ਧੋਤੇ ਜਾਣਗੇ। ਇਸ ਕਰਕੇ ਨਿੰਦਿਆ ਕਰਨ ਵਾਲੇ ਨੂੰ ਰੋਕਿਆ ਹੈ। ਇਤਿਹਾਸ ਦੇ ਵਿੱਚ ਆਪਾਂ ਸਾਖੀ ਵੀ ਸਰਵਣ ਕਰਦੇ ਨਾ, ਅਜੈ ਸਰੋਵੈ ਭਿਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਅਜੈ ਨਾਮ ਦੇ ਰਾਜੇ ਨੇ ਵੀ ਆਪਣੀ ਨਿੰਦਿਆ ਕਰਕੇ ਜਿਹੜੀ ਲਿੱਦ ਆਪ ਖਾਣੀ ਸੀ ਉਹ ਨਿੰਦਿਆ ਕਰਵਾ ਕੇ ਲੋਕਾਂ ਨੂੰ ਖਵਾ ਦਿੱਤੀ, ਐਸੀ ਇਹ ਭਾਰੀ ਨਿੰਦਿਆ ਹੈ। ਕਹਿਣ ਲੱਗੇ ਭਾਈ ਨਿੰਦਿਆ ਤੇ ਪਤਾ ਨਹੀਂ ਕਿੰਨੀਆਂ ਕੁ ਕੁਲਾਂ ਨੂੰ ਸਾੜ ਦਿੰਦੀ ਹੈ। ਤਜੈ ਤੰਬਾਕੂ ਮਨੁੱਖ ਕਲ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਕਲਯੁੱਗ ਦੇ ਵਿੱਚ ਜਿਹੜਾ ਵਿਅਕਤੀ ਇਸ ਤੰਬਾਕੂ ਨੂੰ ਛੱਡ ਦਿੰਦਾ ਹੈ, ਉਧਰਿਆ ਦਰ ਪ੍ਰਵਾਨ, ਉਹ ਸਾਈਂ ਦੇ ਦਰਬਾਰ ਸਾਈਂ ਦੇ ਦਰ ਤੇ ਪ੍ਰਵਾਨ ਹੋ ਕੇ ਤੇ ਤਰ ਗਿਆ ਹੈ, ਜਿਹਨੇ ਕਲਯੁੱਗ ਵਿੱਚ ਤੰਬਾਕੂ ਦੀ ਵਰਤੋਂ ਛੱਡ ਦਿੱਤੀ ਨਾ ਅਤੇ ਸਿਫਤ ਕੀਤੀ ਹੈ, ਬੰਦਗੀ ਕੀਤੀ ਹੈ। ਪਾਤਸ਼ਾਹ ਕਹਿਣ ਲੱਗੇ ਉਹ ਸਾਈਂ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਪੂਰੀ ਪਰੀ ਤਿਸ ਭਾਵਨਾ, ਉਸਦੀ ਭਾਵਨਾ ਜਿਹੜੀ ਪੂਰੀ ਹੁੰਦੀ ਹੈ, ਉਸਦੀ ਭਾਵਨਾ ਸਫਲੀ ਹੁੰਦੀ ਹੈ। ਸਫਲ ਕਮਾਈ ਮਾਨ, ਉਸਦੀ ਕਮਾਈ ਵੀ ਸਫਲੀ ਹੁੰਦੀ ਹੈ। ਜਿਹੜਾ ਇਹਨਾਂ ਵਿਕਾਰਾਂ ਤੋਂ, ਇਹ ਜਗਤ ਜੂਠ ਤੰਬਾਕੂ ਤੋਂ, ਨਿੰਦਿਆ ਤੋਂ, ਭੰਗ ਤੋਂ, ਸ਼ਰਾਬ ਤੋਂ ਬਚਦਾ ਹੈ, ਉਸਦੀ ਕਮਾਈ ਸਫਲੀ ਹੈ। ਸ਼ਾਸਤਰ ਅਖਾਜ ਜਾਕੋ ਕਹਿ, ਇਸ ਕਰਕੇ ਜਿਹੜੇ ਸ਼ਾਸਤਰ ਨੇ ਨਾ ਉਹ ਤੰਬਾਕੂ ਨੂੰ ਨਾ ਖਾਣ ਵਾਲਾ ਕਹਿੰਦੇ ਨੇ। ਤੁਸੀਂ ਸ਼ਾਸਤਰ ਪੜ੍ਹੋਗੇ, ਧਾਰਮਿਕ ਗ੍ਰੰਥ ਪੜ੍ਹੋਗੇ ਅਤੇ ਉਹਦੇ ਵਿੱਚ ਬਚਨ ਲਿਖਿਆ ਵੀ ਇਹ ਤੰਬਾਕੂ ਇਤਿਆਦਿਕ ਜਿਹੜੇ ਨਸ਼ੇ ਨੇ ਨਹੀਂ ਖਾਣ ਵਾਲੇ ਹਨ। ਕਹਿ ਅਪਿਆ ਮਦ, ਅਤੇ ਇਸੇ ਤਰ੍ਹਾਂ ਸ਼ਰਾਬ ਨਾ ਪੀਣ ਯੋਗ ਹੈ, ਇਹ ਸ਼ਾਸਤਰਾਂ ਵਿੱਚ ਲਿਖਿਆ ਹੈ। ਸ਼ਰਾਬ ਪੀਣ ਵਾਲਿਆਂ ਦਾ ਨੁਕਸਾਨ ਹੀ ਹੋਇਆ। ਕਹਿਣ ਲੱਗੇ ਇੱਕ ਵਾਰੀ ਯਾਦਵ ਜਿਹੜੇ ਨਾ ਇਕੱਠੇ ਹੋ ਗਏ, ਇਕੱਠੇ ਇਸ ਵਾਸਤੇ ਖੁਸ਼ੀ ਮਨਾਉਂਦੇ ਪਏ ਵੀ ਸਾਡੀ ਕੁੱਲ ਵਿੱਚ ਭਗਵਾਨ ਕ੍ਰਿਸ਼ਨ ਜੀ ਪੈਦਾ ਹੋਏ ਨੇ,
ਔਰ ਅਸੀਂ ਬੜੇ ਸ਼ਕਤੀਸ਼ਾਲੀ ਹਾਂ, ਜਿਹੜਾ ਵੀ ਸਾਡੇ ਨਾਲ ਲੜਨ ਵਾਸਤੇ ਆਇਆ ਹਾਰ ਕੇ ਜਾਂ ਮਰ ਕੇ ਗਿਆ। ਇਸ ਕਰਕੇ ਇਸ ਖੁਸ਼ੀ ਦੇ ਵਿੱਚ ਸਾਰਿਆਂ ਨੇ ਮਿਲ ਕੇ ਬਹੁਤ ਭਾਰੀ ਸ਼ਰਾਬ ਦਾ ਸੇਵਨ ਕੀਤਾ। ਸ਼ਰਾਬ ਪੀਂਦਿਆਂ ਪੀਂਦਿਆਂ ਇੰਨੇ ਰੱਜ ਗਿਆ, ਇੰਨੇ ਮਸਤ ਹੋ ਗਿਆ ਵੀ ਆਪਸ ਵਿੱਚ ਹੀ ਕਿਸੇ ਗੱਲੋਂ ਝਗੜਾ ਹੋ ਗਿਆ, ਆਪਸ ਵਿੱਚ ਹੀ ਲੜ ਪਿਆ। ਕਿਉਂਕਿ ਸ਼ਰਾਬੀ ਬੰਦੇ ਦੀ ਸੁਰਤੀ ਬਿਰਤੀ ਸਹੀ ਨਹੀਂ ਨਾ ਰਹਿੰਦੀ ਹੈ, ਕੀ ਪਤਾ ਕਿਹੜੀ ਗੱਲ ਮੂੰਹੋਂ ਨਿਕਲ ਜਾਵੇ, ਕਿਸੇ ਨੂੰ ਗਾਲ ਮੰਦਾ ਦਿੱਤਾ ਤਾਂ ਫਿਰ ਝਗੜਾ ਤਾਂ ਹੋਵੇਗਾ। ਹੁਣ ਗਿਣਤੀ ਜ਼ਿਆਦੀ ਹੈ, ਸਾਰਿਆਂ ਨੇ ਸ਼ਰਾਬ ਪੀਤੀ ਹੈ, ਕੋਈ ਗਾਲ ਮੰਦੇ ਦਾ ਵਚਨ ਹੋ ਗਿਆ ਅਤੇ ਝਗੜਾ ਹੋ ਗਿਆ, ਝਗੜਾ ਹੋ ਗਿਆ। ਪਹਿਲਾਂ ਤਾਂ ਹੱਥੋਂ ਹੱਥ ਦੀ ਲੜਾਈ ਸ਼ੁਰੂ ਹੋਈ ਹੈ, ਕੋਈ ਮੁੱਕੀ ਮਾਰਦਾ, ਕੋਈ ਚਪੇੜ ਮਾਰਦਾ, ਅਤੇ ਫਿਰ ਨਦੀ ਦੇ ਕਿਨਾਰੇ ਤੋਂ ਦਿਬ ਪੱਟ ਪੱਟ ਕੇ, ਤਿੱਖੀ ਦਿਬ ਪੱਟ ਪੱਟ ਕੇ, ਅਤੇ ਉਹੀ ਇੱਕ ਦੂਜੇ ਨੂੰ ਮਾਰ ਮਾਰ ਕੇ, ਅਤੇ ਸਾਰੇ ਹੀ ਉੱਥੇ ਮਰ ਗਏ, ਸਾਰੇ ਹੀ ਖਤਮ ਹੋ ਗਏ। ਇਹ ਐਸਾ ਮਾੜਾ ਨਸ਼ਾ ਹੈ, ਆਪਣੀ ਕੁੱਲ ਆਪ ਹੀ ਖਤਮ ਕਰ ਲਈ ਇੱਕ ਦੂਜੇ ਨਾਲ ਲੜ ਕੇ। ਮਹਾਰਾਜ ਕਹਿਣ ਲੱਗੇ, ਭਾਈ ਇਸ ਮਦ ਜਿਹੜੀ ਸ਼ਰਾਬ ਹੈ ਇਸ ਤੋਂ ਬਚਣਾ ਕਰੇ। ਨਿੰਦਾ ਕਹੇ ਇਹ ਨੀਚਨੀ, ਜਿਹੜੀ ਨਿੰਦਿਆ ਹੈ ਇਹ ਨਾ ਕਿਸੇ ਦੀ ਕਰੇ, ਇਹ ਨਿੰਦਿਆ ਕਰਨੀ ਬੜੀ ਨੀਚਨੀ, ਬੜੀ ਚੰਡਾਲਾਂ ਵਾਲੀ ਗੱਲ ਹੈ। ਪੁਰਖ ਕੁਸੰਗ ਕੁਬੱਧ, ਅਤੇ ਇਸੇ ਤਰ੍ਹਾਂ ਜਿਹੜਾ ਖੋਟਾ ਪੁਰਸ਼ ਹੈ ਉਸਦੀ ਸੰਗਤ ਕਰਨੀ ਦੁਰਮਤ ਹੈ। ਜਿਹੜੇ ਵਿਅਕਤੀ ਦਾ ਚਾਲ ਚੱਲਣ ਠੀਕ ਨਹੀਂ ਨਾ, ਜਿਹੜਾ ਬੰਦਾ ਮਨ ਦਾ ਵੀ ਖੋਟਾ, ਤਨ ਦਾ ਵੀ ਖੋਟਾ, ਜਿਹੜਾ ਕਿਸੇ ਵੇਲੇ ਵੀ ਧੋਖਾ ਦੇ ਸਕਦਾ, ਇਸ ਤਰ੍ਹਾਂ ਦਾ ਜਿਹੜਾ ਖੋਟਾ ਵਿਅਕਤੀ ਹੈ ਉਹਦੀ ਸੰਗਤ ਨਹੀਂ ਕਰਨੀ ਚਾਹੀਦੀ ਹੈ, ਉਹਦੀ ਸੰਗਤ ਤੈਨੂੰ ਵੀ ਧੋਖਾ ਦੇ ਦੇਵੇਗੀ। ਇਸ ਕਰਕੇ ਪੁਰਖ ਕੁਸੰਗ ਕੁਬੁੱਧ, ਜਿਹੜਾ ਖੋਟੀ ਮਤ ਵਾਲਾ ਵਿਅਕਤੀ ਹੈ, ਦੁਰਮਤੀਆ ਹੈ, ਮਾੜੇ ਬੰਦੇ ਦੀ ਸੰਗਤ ਨਾ ਕਦੇ ਵੀ ਕਰੋ। ਮਹਾਰਾਜ ਨੇ ਤਾਂ ਹੀ ਲਿਖਿਆ ਨਾ, ਸਾਕਤ ਸੰਗ ਨਾ ਕੀਜੀਏ ਦੂਰ ਰਹਿ ਜਾਈਏ। ਮਨਮੁੱਖ ਸਾਕਤ ਬੰਦੇ ਦੀ ਸੰਗਤ ਹੀ ਨਾ ਕਰ, ਜੇ ਆਉਂਦਾ ਪਿਆ ਤੇਰੇ ਵੱਲ ਤਾਂ ਪਾਸੇ ਹੋ ਜਾ ਨੂੰ ਵੇਖ ਕੇ, ਕਿਉਂਕਿ ਉਹ ਕੋਈ ਇਹੋ ਜਿਹਾ ਬਚਨ ਕਰਕੇ ਜਾਵੇਗਾ, ਤੈਨੂੰ ਵੀ ਆਪਣੇ ਵਰਗਾ ਬਣਾਉਣ ਦਾ ਯਤਨ ਕਰੇਗਾ। ਇਸ ਕਰਕੇ ਬਚਨ ਇਹ ਹੈ ਵੀ ਜਿਹੜਾ ਕੁਬੱਧ ਕੁਬੁੱਧ ਖੋਟੀ ਮਤ ਵਾਲਾ ਵਿਅਕਤੀ ਹੈ, ਉਸਨੂੰ ਕਦੇ ਵਾਸਤੇ ਵੀ ਆਪਣੀ ਸੰਗਤ ਵਿੱਚ ਨਾ ਲੈ ਕੇ ਆ, ਉਸਨੂੰ ਆਪਣੀ ਸੰਗਤ ਤੋਂ ਦੂਰ ਕਰਨਾ ਕਰ। ਘੋੜੀ ਚੜ੍ਹਨਾ ਖਤਰਕਾ, ਬਿਪਰ ਚੜ੍ਹੈ ਜੋ ਬੈਲ। ਸੋ ਇਤਿਹਾਸਕਾਰਾਂ ਨੇ ਬਚਨ ਲਿਖਿਆ ਹੈ ਵੀ ਜਿਹੜਾ ਖੱਤਰੀ ਹੈ ਉਸਦਾ ਘੋੜੀ ਦੇ ਉੱਪਰ ਚੜ੍ਹਨਾ ਮਨਾ ਲਿਖਿਆ ਹੈ, ਖੱਤਰੀ ਦਾ ਘੋੜੀ ਚੜ੍ਹਨਾ ਬੁਰਾ ਹੈ। ਭਾਵ ਇਹ ਆ ਵੀ ਘੋੜੇ ਦੀ ਸਵਾਰੀ ਕਰੇ, ਜਿਹੜਾ ਖੱਤਰੀ ਹੈ ਨਾ ਸ਼ਸਤਰਧਾਰੀ ਹੈ, ਸੱਤਰੀ ਹੈ, ਜੰਗ ਕਰਨ ਵਾਲਾ, ਜੰਗ ਕਰਨ ਵਾਲਾ ਸੂਰਮਾ ਘੋੜੇ ਦੀ ਸਵਾਰੀ ਕਰਨਾ ਕਰੇ। ਬਿਪਰ ਚੜ੍ਹੈ ਜੋ ਬੈਲ, ਅਤੇ ਬ੍ਰਾਹਮਣ ਦਾ ਬਲਦ ਦੇ ਉੱਪਰ ਚੜ੍ਹਨਾ ਮਨਾ ਹੈ, ਬ੍ਰਾਹਮਣ ਬਲਦ ਦੀ ਸਵਾਰੀ ਨਾ ਕਰੇ, ਬ੍ਰਾਹਮਣ ਬਲਦ 'ਤੇ ਨਾ ਚੜ੍ਹੇ, ਇਹ ਉਸਨੂੰ ਮਨਾ ਕੀਤਾ ਸ਼ਾਸਤਰਾਂ ਵਿੱਚ। ਹਿੰਦੂ ਧਾਰਮਿਕ ਗ੍ਰੰਥਾਂ ਦੇ ਵਿੱਚ ਇਹ ਮਨਾ ਕੀਤਾ ਹੈ ਵੀ ਜਿਹੜਾ ਬ੍ਰਾਹਮਣ ਹੈ ਉਹ ਬੈਲ ਦੇ ਉੱਪਰ ਚੜ੍ਹ ਕੇ, ਬਲਦ 'ਤੇ ਚੜ੍ਹ ਕੇ ਉਹਦੀ ਸਵਾਰੀ ਨਾ ਕਰੇ। ਘੋੜ ਚੜ੍ਹੇ ਸੰਨਿਆਸਤ ਜੋ, ਜਿਹੜਾ ਸੰਨਿਆਸੀ ਹੈ ਘਰ ਛੱਡ ਕੇ, ਬਾਹਰ ਛੱਡ ਕੇ ਸੰਨਿਆਸ ਲੈ ਲਿਆ ਵੀ ਮੈਂ ਨਹੀਂ ਘਰ ਬਾਰ ਵਿੱਚ ਰਹਿਣਾ, ਮੈਂ ਨਹੀਂ ਪਰਿਵਾਰ ਵਿੱਚ ਰਹਿਣਾ, ਮੈਂ ਨਹੀਂ ਰਿਸ਼ਤੇਦਾਰੀਆਂ ਵਿੱਚ ਵਰਤ ਵਰਤਾਓ ਰੱਖਣਾ, ਮੈਂ ਤਾਂ ਸਾਧੂ ਬਣ ਗਿਆ ਹਾਂ, ਮੈਂ ਸੰਨਿਆਸੀ ਬਣ ਗਿਆ, ਸੰਨਿਆਸ ਲੈ ਲਿਆ ਹੈ। ਜਿਹਨੇ ਸੰਨਿਆਸ ਲੈ ਲਿਆ ਹੈ ਉਹਦਾ ਘੋੜੀ 'ਤੇ ਚੜ੍ਹਨਾ ਮਨਾ ਹੈ, ਸੰਨਿਆਸੀ ਕਦੇ ਘੋੜੀ 'ਤੇ ਚੜ੍ਹਿਆ ਤੁਸੀਂ ਨਹੀਂ ਵੇਖੋਗੇ। ਸੰਨਿਆਸੀ ਪੈਦਲ ਚੱਲਦੇ ਤਾਂ ਦਿਖਾਈ ਦਿੰਦੇ ਨੇ ਤੁਰੇ ਫਿਰਦੇ, ਪਰ ਸੰਨਿਆਸੀ ਘੋੜੇ ਦੀ ਸਵਾਰੀ ਨਹੀਂ ਕਰਦੇ, ਉਹਨਾਂ ਨੂੰ ਮਨਾ ਹੈ ਸ਼ਾਸਤਰਾਂ ਦੇ ਵਿੱਚ ਕਿ ਬ੍ਰਾਹਮਣ ਬੈਲ 'ਤੇ ਚੜ੍ਹਿਆ ਕਦੇ ਵੇਖਿਆ, ਬ੍ਰਾਹਮਣ ਕਦੇ ਬੈਲ 'ਤੇ ਨਹੀਂ ਚੜ੍ਹਦਾ, ਬਲਦ 'ਤੇ ਨਹੀਂ ਚੜ੍ਹਦਾ ਹੈ, ਅਤੇ ਸੰਨਿਆਸੀ ਕਦੇ ਘੋੜੀ ਦੀ ਸਵਾਰੀ ਨਹੀਂ ਕਰਦਾ ਹੈ। ਨਾਰੀ ਪੁਰਖਣ ਖੇਲ, ਇਸੇ ਤਰ੍ਹਾਂ ਜਿਹੜੀ ਇਸਤਰੀ ਹੈ, ਨੌਜਵਾਨ ਲੜਕੀ ਹੈ, ਉਹ ਬੰਦਿਆਂ ਦੇ ਵਿੱਚ ਖੇਡ ਨੂੰ ਨਾ ਖੇਡੇ। ਨੌਜਵਾਨ ਬੱਚੇ ਜਿਹੜੇ ਨੇ ਲੜਕੇ ਲੜਕਿਆਂ ਦੇ ਨਾਲ, ਲੜਕੀਆਂ ਲੜਕੀਆਂ ਦੇ ਨਾਲ ਤਾਂ ਖੇਡ ਕੋਈ ਖੇਡ ਸਕਦੇ, ਪਰ ਕਹਿਣ ਲੱਗੇ ਕੋਈ ਲੜਕੀ ਕੋਈ ਜਨਾਨੀ ਇਸਤਰੀ ਜਿਹੜੀ ਹੈ ਉਹ ਮਰਦਾਂ ਦੀ ਖੇਡ ਵਿੱਚ ਜਾ ਕੇ ਉਹਨਾਂ ਦੇ ਨਾਲ ਨਾ ਖੇਡੇ। ਭਾਈ ਮਨਾ ਸ਼ਾਸਤਰਾਂ ਵਿੱਚ, ਹਿੰਦੂ ਧਾਰਮਿਕ ਗ੍ਰੰਥਾਂ ਵਿੱਚ ਇਹ ਮਨਾ ਹੈ ਕਿ ਕੋਈ ਮਰਿਆਦਾ ਹੈ, ਕੋਈ ਸੀਮਾ ਹੈ ਆਪੋ ਆਪਣੇ ਸਰੀਰ ਦੀ, ਕੋਈ ਇਸੇ ਤਰ੍ਹਾਂ ਮਰਿਆਦਾ ਹੈ ਆਪੋ ਆਪਣੇ ਰਹਿਣ ਦੀ, ਬਹਿਣ ਦੀ, ਖਾਣ ਦੀ, ਪੀਣ ਦੀ। ਇਸ ਕਰਕੇ ਇਹ ਮਨਾ ਨੇ ਬਚਨ ਕੀਤੇ ਹੋਏ ਗ੍ਰੰਥਾਂ ਦੇ ਵਿੱਚ ਵੀ ਕੋਈ ਵੀ ਇਸਤਰੀ ਮਰਦਾਂ ਦੇ ਨਾਲ ਮਿਲ ਕੇ ਅਤੇ ਕੋਈ ਵੀ ਖੇਡ ਨਾ ਖੇਡੇ, ਕਿਸੇ ਤਰ੍ਹਾਂ ਦੀ ਕੋਈ ਗੇਮ ਜਿਹੜੀ ਹੈ ਨਾ ਖੇਡਣ ਵਾਲੀ ਉਹਨੂੰ ਨਾ ਖੇਡੇ। ਇਸਤਰੀਆਂ ਆਪਣੀ ਜਿਹੜੀ ਕੋਈ ਖੇਡ ਹੈ ਉਸਨੂੰ ਖੇਡ ਲੈਣ, ਮਰਦ ਜਿਹੜੇ ਨੇ ਉਹ ਆਪਣੀ ਕੋਈ ਖੇਡ ਖੇਡ ਲੈਣ,
पर कहन लगे भी इस तरह आपस विच मिलके ना खेडना करना। पंडित इरखावान जो पंडित जेड़ा है, पंडित नाम है गुरमुखो विद्वान दा। शास्त्रां विच लिखिया है भी जेड़े पंडित ने ना विद्वान, विद्वान बंदा किसे नाल ईरखा ना करे, ईरखा तो रहत होवे। विद्वान बंदे वास्ते ईरखा करनी मना है, जे ईरखा करदा है तो फिर उसनू उसकी सज़ा मिलती है। शास्त्रां विच लिखिया है कि विद्वान जेड़ा पंडित है वो किसी नाल ईरखा ना करना करे। सूद्र पशमै विपर अते हिंदू धार्मिक ग्रंथ शास्त्र ये गल कहिंदा है भी जेड़ा ब्राह्मण है वह कदे शूद्र दा पक्ष ना करना करे। राजा हुए वड्डी ले इस तरह जेड़ा राजा है वह किसी तो वड्डी ना लवे, रिश्वत ना लवे। जेड़ा राजा है, राजा नाम है रजे हुए दा, ते रजिया कहदा जे राजा हो के भी लोगों को रिश्वत लेंदा भी लियाओ इन्ने पैसे मैनू दियो ते मैं सरकार विच आं मैं तुहाडा काम करा देंगा। अज भी तो इस तरह हुंदा ना, हरेक पार्टी कहिंदी है सानू चंदा दान करो ते असीं तुहाडी मदद करांगे, साडी सरकार आवेगी ते जो तुसीं चाहोगे वह कर सकदे हो। भावें कोई छोटी पार्टी है ते भावें कोई वड्डी पार्टी है, राष्ट्रीय है ते भावें अंतरराष्ट्रीय है, सारिआं दी मंग इह है भी सानू चंदा दिओ इलैक्शन लड़न वास्ते ते बाद विच असीं जो साडे तो तुसीं करवाउणा चाहोगे असीं करांगे। ते वड्डे वड्डे व्यापारी उड्डी गए ना इत्थों, इन्ना इन्ना करजा चुके ते उड्डे ते उड़ाए गए ते तां ही उड्डे ना। सरकार दी मर्जी तो बिना ते परिंदा पर किवें मारे, पर जे उह गए ने ते उह कुछ दे के गए ने। कहिण लगे भी राजा जिहड़ा वड्डी लैंदा ना किसे तों चंदा लैंदा उह राजा नहीं, उह ते मंगता ही होया। फिर राजे दा काम है रजिया होया, राजे दा काम ते देणा है, जे राजा ही मंगण लग पिया राजा कहदा। इस करके राजे दा मंगना शास्त्रां विच लिखिया है कि राजा जिहड़ा वड्डी लवे वह राजा नहीं, उसनू इस दी सज़ा मिलती है। मत्सर ज्ञानी खिपर अते इसे तरह अगला वचन यह है भी कहन लगे जिहड़ा बंदा मत्सर ज्ञानी जो ईरखा विच खचत है उसनू मना है कि ज्ञानी पुरश जिहड़ा ज्ञान दे विच है, ज्ञान दी अवस्था जिसनू प्राप्त हुई है वह ईरखा दे विच ना पैना करे। कन्या जारी बिदर काम इसे तरह कहन लगे भी किसे औरत दे नाल दोस्ती ना रखे अते अपनी उमरा दे हिसाब दे नाल संसार दियां रोह रीतियां दे मुताबिक ही रवे, कि जदों जिंदगी दा पड़ा ढलदा है ना उमरा वधदी है ते अपनी उमरा दे हिसाब किताब नाल ही उहो जे मिरत मिलाप रखे। ये नहीं भी उमरा सियाणी हो गई है ते कम अजे जिहड़े ने उह जवाकां वाले करे, जां कह लईए भी जवानी विच पैर रख्या होवे ते उमरा अद्धों लंघ ही होवे ते कम उस दे जिहड़े ने माड़े होण जिहड़े ना करन योग होण ते उह गल्लां ठीक नहीं, उहनां गल्लां दा परहेज करे अपनी उमरा वेख के कि मेरी हुण उमरा की है, किहड़ियां गल्लां मैनूं शोभा देणगियां किहड़ियां नहीं देणगियां। अपनी उमरा दे मुताबिक चंगे कम करे दूजिआं नूं सेध देण वेले, जिथों किसे नूं सेध मिले। ये नहीं भी उमरा हुण लंघ ही अगों नेड़ा आया ते पिछा रहा दूर, उमरा तो उत्थे पहुँच गई है पर कम जिहड़े ने वो लोगों के विच माड़े करदा। ते अजकल गुरमुखो सोशल मीडिया ते आपां वेखदे पैन सियाणी सियाणी उम्र दे लोग जिहड़े अद्धों वध उमरा नगा चुके ने, शरीर दी हंडा चुके ने, वह भी इस तरह के करतब करदे पै भी वेख के लोग उन्हां नूं लाणता ही पाउंदे भी अपनी उम्र वल वेख तू करदा की पिया, की तू दुनिया नूं सेध दिंदा पिया। इस करके अपनी उमरा दे हिसाब नाल ही चंगे काम करना करे। बहु नारी प्रसंग अते इसे तरह अपने मन नूं बहुता विकारी ना करना करे। ब्याह दाम दे सतगुरु पातशाह जीआं दे कोल विद्वान बचन करदे पै कहन लगे भी ब्याह दे विच रुपये दे के ब्याह ना करावे। कुछ समा सी जदों लोग रुपये दे के किसे विचोले नूं खरीद लैंदे, पैसे दे के ब्याह जां रिश्ता ना लवे ना देवे। गुरमुखो पहले समय विच की हुंदा सी कि जिहड़े पुरोहित सन वह रिश्ता करके आउंदे सन, माँ बाप भी नहीं सन जाते, पुरोहित नूं कह देना भी साडा बच्चा जवान है जां बच्ची जवान है जाओ इहदे वास्ते घर वेखो, उन्होंने जाना वेख के रिश्ता करके आ जाना ते उत्थे ही फिर लड़की लड़के दा विआह हो जाना। गुरु हरगोबिंद पातशाह नूं भी ते पुरोहित वेखण आया सी ना, पर हौली हौली जिहड़े पुरोहित सन वह लोगों के बेईमानी कर लग पै, लड़के वालों तो पैसे लैके कहना भी तुहाडा लड़का भावें नहीं कुछ काम कार करता जां सही नहीं है उसनू रिश्ता करा देना, पैसे लैके माड़ा रिश्ता चंगे घर ते चंगा रिश्ता माड़े घर कराउण लग पै।
ਜਦੋਂ ਲੋਕਾਂ ਦੇ ਨਾਲ ਇਹੋ ਜਿਹੇ ਧੋਖੇ ਹੋਣ ਲੱਗ ਪਏ, ਫਿਰ ਲੋਕਾਂ ਨੇ ਪੁਰੋਹਤਾਂ ਨੂੰ ਛੱਡ ਦਿੱਤਾ ਵੀ ਨਹੀਂ ਇਹਨਾਂ ਨੂੰ ਰਿਸ਼ਤਾ ਨਾ ਦਿਓ, ਇਹ ਪੈਸੇ ਲੈ ਕੇ ਅਗਲੇ ਦਾ ਘਰ ਖਰਾਬ ਕਰ ਦਿੰਦੇ, ਬੱਚੀ ਬੱਚੇ ਦੀ ਜ਼ਿੰਦਗੀ ਖਰਾਬ ਕਰਦੇ। ਅਤੇ ਫਿਰ ਹੌਲੀ ਹੌਲੀ ਆਪਣੀ ਰਿਸ਼ਤੇਦਾਰੀ ਵਿੱਚੋਂ ਹੀ ਕੋਈ ਬੰਦਾ ਚੁਣ ਲੈਣਾ, ਉਹਨੂੰ ਕਹਿਣਾ ਵੀ ਤੂੰ ਰਿਸ਼ਤਾ ਕਰ, ਚਲੋ ਤੂੰ ਸਾਡੇ ਖਾਨਦਾਨ ਦਾ ਹੈ, ਤੂੰ ਰਿਸ਼ਤੇਦਾਰ ਹੈ, ਤੂੰ ਮਾੜਾ ਨਹੀਂ ਸੋਚੇਗਾ। ਉਹਨੂੰ ਫਿਰ ਦੁਨੀਆ ਨੇ ਵਿਚੋਲਾ ਕਹਿ ਦਿੱਤਾ ਵੀ ਇਹ ਰਿਸ਼ਤਾ ਕਰਵਾਵੇਗਾ। ਸਮਾਂ ਬਦਲਦਾ ਗਿਆ ਹੌਲੀ ਹੌਲੀ, ਹੁਣ ਮਾਂ ਬਾਪ ਦੀ ਵੀ ਵਰਦੀ ਦੀ ਲੋੜ ਨਹੀਂ ਹੈ, ਦੁਨੀਆ ਆਪਣੇ ਹਿਸਾਬ ਕਿਤਾਬ ਨਾਲ ਹੀ ਚੱਲਦੀ ਹੈ। ਰੋ ਵਿਚਾਰ ਇਹ ਹੈ ਵੀ ਪੈਸੇ ਲੈ ਕੇ ਦਾਮ ਲੈ ਕੇ ਲੜਕੀ ਵੇਚੇ ਨਾ, ਅਤੇ ਨਾ ਪੈਸੇ ਦੇ ਕੇ ਰਿਸ਼ਤਾ ਖਰੀਦੇ। ਰਿਸ਼ਤੇਦਾਰ ਜਿੱਥੇ ਰਿਸ਼ਤਾ ਜੋੜਨਾ ਹੈ ਬੱਚੇ ਬੱਚੀ ਦਾ, ਉੱਥੇ ਪੈਸਿਆਂ ਦਾ ਮਿਲਵਰਤਨ ਨਾ ਰੱਖੇ, ਪੈਸੇ ਦੇ ਕੇ ਨਾ ਖਰੀਦੇ ਕਿਸੇ ਨੂੰ, ਇਹ ਮਨਾ ਹੈ। ਖਰ ਵੀਰਜ ਲੈ ਬੈਲ ਨਪੁੰਸਕ ਪੰਗ। ਅਤੇ ਇਸੇ ਤਰ੍ਹਾਂ ਅਗਲਾ ਬਚਨ ਕਰਦੇ, ਜਿਹੜਾ ਬੈਲ ਹੈ ਨਾ, ਗੱਡਾ ਗੱਡੇ 'ਤੇ ਲੱਗਾ ਹੋਇਆ ਬੈਲ, ਹਲ 'ਤੇ ਲੱਗਾ ਹੋਇਆ ਬੈਲ, ਅਤੇ ਉਸ ਬੈਲ ਨੂੰ ਕਹਿਣ ਲੱਗੇ ਵੀ ਕੁੱਟੇ ਮਾਰੇ ਨਾ ਡੰਡੇ ਦੇ ਨਾਲ। ਕਿ ਬੈਲ ਮੰਨ ਲਓ ਗੱਡਾ ਭਰਿਆ ਹੋਇਆ ਅਤੇ ਬੈਲ ਤੁਰਿਆ ਜਾਂਦਾ, ਉਹਨੂੰ ਡੰਡਾ ਮਾਰੇ ਜ਼ੋਰ ਦੇ ਨਾਲ, ਉਹਦੀਆਂ ਲੱਤਾਂ ਵਿੱਚ ਡੰਡਾ ਦੇ ਦੇਵੇ, ਉਹਨੂੰ ਦੁੱਖ ਦੇਵੇ, ਨਹੀਂ ਇਸ ਤਰ੍ਹਾਂ ਨਾ ਕਰੇ। ਜਾਨਵਰ 'ਤੇ ਤਰਸ ਕਰੇ ਕਿ ਇਹ ਭਾਰ ਚੁੱਕ ਕੇ ਤੁਰਿਆ ਜਾਂਦਾ, ਜਿੰਨਾ ਕੁ ਇਸ ਦੀ ਜ਼ੋਰ ਹੈ ਉਸ ਹਿਸਾਬ ਨਾਲ ਇਹ ਕੰਮ ਕਰਦਾ ਪਿਆ ਹੈ, ਅਤੇ ਫਿਰ ਇਸ ਤਰ੍ਹਾਂ ਜਾਨਵਰ ਨੂੰ ਕੁੱਟੇ ਮਾਰੇ ਨਾ, ਉਹਨੂੰ ਦੁੱਖ ਨਾ ਦੇਣਾ ਕਰੇ। ਧੇਨ ਲਾਦ ਪਰ ਬਸਤਰ ਲੈ। ਇਸੇ ਤਰ੍ਹਾਂ ਗਾਂ ਦੇ ਉੱਪਰ ਕਹਿੰਦੇ ਕੋਈ ਸਮਾਨ ਨਾ ਲੱਦੇ। ਜਿਹੜੀ ਗਾਂ ਹੈ ਹਿੰਦੂ ਧਾਰਮਿਕ ਗ੍ਰੰਥਾਂ ਵਿੱਚ, ਹਿੰਦੂ ਧਰਮ ਵਿੱਚ ਉਸ ਨੂੰ ਸਤਿਕਾਰਯੋਗ ਮੰਨਦੇ, ਕਹਿਣ ਲੱਗੇ ਵੀ ਗਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਸਮਾਨ ਨਾ ਲੱਦੇ। ਅਤੇ ਦੂਜਾ ਬਚਨ ਹੈ ਵੀ ਪਰਾਇਆ ਬਸਤਰ ਆਪਣੇ ਸਰੀਰ 'ਤੇ ਨਾ ਲਵੇ, ਕਿਸੇ ਦੂਜੇ ਦਾ ਕੱਪੜਾ ਤਨ ਦਾ ਪਾਇਆ ਹੋਇਆ ਆਪਣੇ ਤਨ 'ਤੇ ਨਾ ਪਾਵੇ, ਕਿਉਂਕਿ ਅਗਲੇ ਨੂੰ ਕੋਈ ਵੀ ਬਿਮਾਰੀ ਹੋ ਸਕਦੀ ਹੈ, ਛੂਤ ਦਾ ਰੋਗ ਹੋ ਸਕਦਾ ਹੈ, ਕੋਈ ਹੋਰ ਖਾਰਸ਼ ਖੁਰਕ ਵਗੈਰਾ ਪਈ ਹੈ, ਅਤੇ ਉਹਦਾ ਕੱਪੜਾ ਪਾਵੇਗਾ ਅਤੇ ਤੈਨੂੰ ਵੀ ਪਵੇਗੀ ਨਾਲ ਹੀ। ਇਸ ਕਰਕੇ ਕਿਸੇ ਦਾ ਕੱਪੜਾ ਆਪਣੇ ਤਨ 'ਤੇ ਨਾ ਲਵੇ, ਆਪਣਾ ਕੱਪੜਾ ਹੀ ਆਪਣੇ ਤਨ 'ਤੇ ਪਾਵੇ, ਭਾਵੇਂ ਉਹ ਚੰਗਾ ਭਾਵੇਂ ਉਹ ਮਾੜਾ, ਉਸ ਨੂੰ ਧੋ ਕੇ ਦੁਬਾਰਾ ਵਰਤਿਆ ਜਾ ਸਕਦਾ ਹੈ, ਪਰ ਕਿਸੇ ਦੂਜੇ ਦਾ ਨਹੀਂ। ਪਰ ਗੁਰਮੁਖੋ ਕਿੱਡੀ ਵੱਡੀ ਘਾਟ ਹੈ, ਅੱਜ ਗੁਰੂ ਘਰਾਂ ਦੇ ਬਾਰ ਬਾਰ ਚੁੰਨੀਆਂ ਪਈਆਂ ਹੋਈਆਂ, ਦੁਪੱਟੇ ਪਏ ਹੋਏ, ਰੁਮਾਲ ਪਏ ਹੋਏ, ਸਾਡੇ ਸਿੱਖ ਨੌਜਵਾਨ ਬੱਚੇ ਆਉਂਦੇ, ਧੀਆਂ ਆਉਂਦੀਆਂ, ਲੜਕੇ ਆਉਂਦੇ, ਘਰੋਂ ਨੰਗੇ ਹੀ ਆ ਜਾਂਦੇ, ਇੱਥੋਂ ਆ ਕੇ ਉਹਨਾਂ ਨੂੰ ਚੁੰਨੀਆਂ ਪ੍ਰਾਪਤ ਹੁੰਦੀਆਂ। ਉਹ ਚੁੰਨੀਆਂ ਪਤਾ ਨਹੀਂ ਪਹਿਲਾਂ ਕਿੰਨੀ ਕੁ ਵਾਰੀ ਕਿੰਨੇ ਕਿੰਨੇ ਲਈਆਂ, ਕਿੱਥੇ ਕਿੱਥੇ ਡਿੱਗੀਆਂ, ਉਹ ਕਿੰਨੀਆਂ ਮੈਲੀਆਂ ਨੇ, ਕਿੰਨੀਆਂ ਉਹ ਗੰਦੀਆਂ ਨੇ, ਕਿੰਨੇ ਉਹਦੇ ਵਿੱਚ ਬੈਕਟੀਰੀਆ ਹੋਣਗੇ ਜਿਹੜੇ ਤੁਹਾਡੇ ਤੰਦ ਨੂੰ ਵੀ ਲੱਗ ਸਕਦੇ, ਤੇਰੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕਿੰਨੇ ਉਸ ਨੂੰ ਵਰਤਿਆ ਹੈ ਉਸ ਦੁਪੱਟੇ ਨੂੰ। ਫਿਰ ਅਸੀਂ ਰੁਮਾਲ ਬੰਨਦੇ ਹਾਂ ਲੈ ਕੇ ਸਿਰ ਦੇ ਉੱਪਰ, ਉਹ ਰੁਮਾਲ ਬੜੇ ਗੰਦੇ ਨੇ, ਮੈਲੇ ਨੇ, ਪਤਾ ਨਹੀਂ ਕਿਸ ਤਰ੍ਹਾਂ ਦੇ ਕਿਸੇ ਦੇ ਹੱਥ ਲੱਗੇ, ਉਹ ਵੀ ਅਸੀਂ ਆਪਣੇ ਸਿਰ 'ਤੇ ਬੰਨ ਕੇ ਅਤੇ ਫਿਰ ਆ ਜਾਂਦੇ ਮੱਥਾ ਟੇਕਣ ਵਾਸਤੇ। ਜੇ ਤੂੰ ਆਪਣੇ ਘਰ ਤੋਂ ਚੱਲਿਆ ਹੈ, ਤੇਰੇ ਮਨ ਦੀ ਮਨਸ਼ਾ ਇਹ ਹੈ ਵੀ ਮੈਂ ਗੁਰੂ ਘਰ ਜਾ ਕੇ ਮੱਥਾ ਟੇਕਣਾ, ਤੂੰ ਆਪਣੇ ਘਰ ਤੋਂ ਦੁਪੱਟਾ ਲੈ ਕੇ ਆ, ਆਪਣੇ ਘਰ ਤੋਂ ਰੁਮਾਲ ਲੈ ਕੇ ਆ ਬੰਨਣ ਵਾਸਤੇ, ਸੋਹਣੀ ਜੀ ਦਸਤਾਰ ਬੰਨ ਕੇ ਆ ਵੀ ਗੁਰੂ ਕੋਲ ਚੱਲਿਆ, ਅਤੇ ਗੁਰੂ ਨੂੰ ਨਮਸਕਾਰ ਕਰ। ਤੂੰ ਤਾਂ ਗੁਰੂ ਘਰ ਆ ਕੇ ਭਾਲਦਾ ਪਿਆ ਹੈ ਕਿ ਮੈਨੂੰ ਇੱਥੋਂ ਦਿਓ ਦੁਪੱਟਾ ਸਿਰ 'ਤੇ ਰੱਖਣ ਨੂੰ, ਅਤੇ ਤਾਂ ਮੈਂ ਮੱਥਾ ਟੇਕਾਂ, ਮੈਨੂੰ ਰੁਮਾਲ ਦਿਓ। ਅਸੀਂ ਇਹਨਾਂ ਚੀਜ਼ਾਂ ਨੂੰ ਆਪ ਅੱਗੇ ਵਧਾਉਂਦੇ ਪਏ ਹਾਂ, ਆਪ ਰੱਖਦੇ ਪਏ ਹਾਂ। ਜੇ ਆਪਾਂ ਰੱਖੀਏ ਹੀ ਨਾ ਗੁਰੂ ਘਰਾਂ ਵਿੱਚ, ਮੰਨ ਲਓ ਇਹ ਦੁਪੱਟੇ ਚੁੰਨੀਆਂ ਹੋਣ, ਵੱਡੇ ਵੱਡੇ ਗੁਰੂ ਘਰਾਂ ਵਿੱਚ, ਆਪਣੇ ਗੁਰੂ ਘਰ ਦੀ ਗੱਲ ਨਹੀਂ ਹੈ, ਵੱਡੇ ਵੱਡੇ ਇਤਿਹਾਸਕ ਸਥਾਨਾਂ 'ਤੇ ਵੀ ਲਿਆ ਕੇ ਉਹਨਾਂ ਨੇ ਰੱਖੇ ਹੋਏ ਵੀ ਆਹ ਸਾਡੇ ਕੋਲੋਂ ਲੈ ਕੇ ਬੰਨ ਕੇ ਜਾਓ। ਉਹ ਦਿਨ ਦੂਰ ਨਹੀਂ ਜਿੱਦਣ ਤੁਹਾਨੂੰ ਲੋਅਰ ਪਜਾਮੇ ਵੀ ਉੱਥੇ ਰੱਖਣੇ ਪੈਣਗੇ, ਲੋਕਾਂ ਨੇ ਨੰਗੇ ਹੀ ਆ ਜਾਣਾ। ਜੇ ਸਾਡੇ ਤੋਂ ਮੱਥਾ ਟਿਕਾਉਣਾ ਚਾਹੁੰਦੇ ਹੋ ਤਾਂ ਸਾਨੂੰ ਇੱਥੋਂ ਪਜਾਮਾ ਦਿਓ ਪਾਉਣ ਵਾਸਤੇ, ਅਤੇ ਸਾਡੇ ਧਾਰਮਿਕ ਲੋਕਾਂ ਨੇ ਪਜਾਮੇ ਵੀ ਰੱਖ ਦੇਣੇ ਨੇ ਵੀ ਇਹ ਬੰਦਾ ਆਇਆ, ਇਹ ਘਰੋਂ ਪਾ ਕੇ ਨਹੀਂ ਆਇਆ, ਅਸੀਂ ਪਜਾਮਾ ਦੇਈਏ। ਲੋਕ ਨਿੱਕਰਾਂ ਪਾ ਕੇ ਆਉਣਗੇ, ਆਉਂਦੇ ਵੀ ਨੇ ਅੱਜ ਕੱਲ੍ਹ ਗੁਰੂ ਘਰ, ਮੋੜ ਦਿੰਦੇ ਸੇਵਾਦਾਰ ਵੀ, ਨਹੀਂ ਭਾਈ ਪੂਰੇ ਕੱਪੜੇ ਪਾ ਕੇ ਆਓ। ਪਰ ਇਹ ਤਾਂ ਅਜੇ ਸ਼ੁਰੂਆਤ ਹੈ ਨਾ, ਹੌਲੀ ਹੌਲੀ ਉਹ ਕਰਨਾ ਪਵੇਗਾ, ਕਿਉਂਕਿ ਸਾਰੇ ਲੋਕ ਹੋ ਹੀ ਇੱਦਾਂ ਦੇ ਜਾਣਗੇ, ਸਾਨੂੰ ਉੱਥੇ ਪਜਾਮੇ ਵੀ ਰੱਖਣੇ ਹੀ ਪੈਣਗੇ ਵੀ ਤੂੰ ਘਰੋਂ ਨਹੀਂ ਪਾ ਕੇ ਆਇਆ ਤਾਂ ਇੱਥੇ ਪਾਲਾ ਆ ਕੇ, ਤੈਨੂੰ ਸ਼ਰਮ ਤਾਂ ਨਹੀਂ ਹੈ ਪਰ ਸੰਗਤ ਵਿੱਚ ਜਾਣਾ, ਕੋਈ ਤਾਂ ਢੰਗ ਦੇ ਕੱਪੜੇ ਪਾ ਲੈ। ਸੰਗਤ ਵਿੱਚ ਆਉਣ ਵਾਸਤੇ ਸਾਡਾ ਤਨ ਢੱਕਿਆ ਹੋਣਾ ਚਾਹੀਦਾ, ਮਹਿੰਗੇ ਜਾਂ ਸਸਤੇ ਕੱਪੜੇ ਦੀ ਗੱਲ ਨਹੀਂ ਹੈ, ਕੱਪੜਾ ਕੋਈ ਵੀ ਹੋਵੇ, ਸਰੀਰ ਢੱਕਿਆ ਹੋਵੇ। ਮੈਂ ਸੰਗਤ ਵਿੱਚ ਆਇਆ, ਮੈਂ ਗੁਰੂ ਨੂੰ ਮੱਥਾ ਟੇਕਣ ਆਇਆ, ਮੈਂ ਬਾਣੀ ਸੁਣਨ ਵਾਸਤੇ ਆਇਆ। ਸੰਗਤ ਵਿੱਚ ਆਉਣ ਦਾ ਮਤਲਬ ਇਹ ਨਹੀਂ ਹੈ ਵੀ ਮੈਂ ਆਪਣਾ ਫੈਸ਼ਨ ਵਿਖਾਵਾਂ। ਇਹੋ ਜਿਹੇ ਕੱਪੜੇ ਪਾ ਕੇ ਆਉਂਦੇ ਨਾ ਦਰਬਾਰ ਦੇ ਵਿੱਚ ਲੋਕ, ਇਹੋ ਜਿਹੇ ਕੱਪੜੇ ਵੀ ਉਹ ਕੱਪੜਾ ਪਾਇਆ ਅਤੇ ਲਾਇਆ ਇੱਕੋ ਗੱਲ ਹੀ ਹੈ,
ਸਰੀਰ ਸਾਰਾ ਕੁਝ ਆਪਣਾ ਆਪ ਵਿਖਾਉਂਦੇ ਆ ਕੇ ਵੀ ਮੇਰੇ ਸਰੀਰ ਵਿੱਚ ਇਹ ਕੁਝ ਹੈ। ਬਸ਼ਰਮੀ ਦੀ ਹੱਦ ਹੈ ਲੋਕਾਂ ਦੀ, ਬਸ਼ਰਮੀ ਇੰਨੀ ਮੰਨ ਲਈ ਹੈ ਕਿ ਕੱਪੜੇ ਜਿਹੜੇ ਨੇ ਕਿਹੜੇ ਪਾਉਣੇ ਨੇ ਕਿਹੜੇ ਨਹੀਂ ਪਾਉਣੇ। ਕੰਮ ਸੇ ਕੰਮ ਗੁਰੂ ਘਰ ਦਾ ਤਾਂ ਧਿਆਨ ਰੱਖੀਏ ਨਾ ਵੀ ਗੁਰੂ ਘਰ ਚੱਲਿਆ ਮੇਰੇ ਕਿਸ ਤਰ੍ਹਾਂ ਦੇ ਬਸਤਰ ਹੋਣ, ਅਤੇ ਪ੍ਰਬੰਧਕਾਂ ਨੇ ਬਾਹਰ ਫੋਟੋ ਲਾਈਆਂ ਹੁੰਦੀਆਂ ਵੀ ਆਹ ਪਹਿਰਾਵਾ ਨਹੀਂ ਮਨਜ਼ੂਰ ਹੈ, ਆਹ ਪਹਿਰਾਵਾ ਮਨਜ਼ੂਰ ਹੈ, ਆਹ ਪਾ ਕੇ ਆਓ ਅਤੇ ਆਹ ਨਾ ਪਾ ਕੇ ਆਓ। ਕੀ ਗੱਲ, ਸਾਨੂੰ ਹੁਣ ਇਹ ਵੀ ਗੱਲ ਸਮਝਾਉਣੀ ਪਵੇਗੀ ਵੀ ਕਿਹੜਾ ਪਹਿਰਾਵਾ ਮਨਜ਼ੂਰ ਹੈ ਅਤੇ ਕਿਹੜਾ ਨਹੀਂ, ਸਾਨੂੰ ਇੰਨਾ ਨਹੀਂ ਪਤਾ। ਸਾਡਾ ਮਾਂ ਬਾਪ ਗੁਰੂ ਘਰ ਬੱਚੇ ਨੂੰ ਘੱਲਦਾ ਪਿਆ, ਮਾਂ ਬਾਪ ਨੂੰ ਨਹੀਂ ਪਤਾ ਵੀ ਗੁਰੂ ਘਰ ਕਿਸ ਤਰ੍ਹਾਂ ਦਾ ਕੱਪੜਾ ਪਾ ਕੇ ਜਾਈਦਾ। ਇਹ ਸਾਡਾ ਢਿੱਲਾ ਪਹਿਰਾ ਹੈ, ਜੇ ਇਸੇ ਤਰ੍ਹਾਂ ਹੀ ਢਿੱਲਾ ਪਹਿਰਾ ਰਿਹਾ ਤਾਂ ਜਿਹੜਾ ਆਪਾਂ ਬਚਨ ਪਹਿਲਾਂ ਸਰਵਣ ਕੀਤਾ ਹੈ ਨਾ, ਜਿਵੇਂ ਲੋੜ ਪੈਣ 'ਤੇ ਅੱਜ ਚੁੰਨੀਆਂ ਰੱਖੀਆਂ, ਇਹ ਲੋੜ ਪੈਣ 'ਤੇ ਪਜਾਮੇ ਵੀ ਰੱਖਣੇ ਪੈਣਗੇ। ਇਸ ਤਰ੍ਹਾਂ ਦਾ ਸਮਾਂ ਆਵੇਗਾ ਦੁਨੀਆ 'ਤੇ। ਇਸ ਕਰਕੇ ਬਚਨ ਇਹ ਹੈ ਵੀ ਗੁਰੂ ਘਰਾਂ ਵਿੱਚ ਇਹ ਸਗੋਂ ਗੱਲਾਂ ਮਨਾਈ ਹੋਣੀਆਂ ਚਾਹੀਦੀਆਂ ਵੀ ਜੇ ਤੂੰ ਮੱਥਾ ਟੇਕਣਾ ਤਾਂ ਘਰੋਂ ਲੈ ਕੇ ਆ, ਨਹੀਂ ਲੈ ਕੇ ਆਇਆ ਤਾਂ ਤੇਰਾ ਮੱਥੇ ਖੁਣੋਂ ਵੀ ਕੁਝ ਨਹੀਂ ਸੁਰਿਆ, ਤੂੰ ਆਪਣੇ ਘਰੇ ਹੀ ਜਾ। ਜਦੋਂ ਇਸ ਤਰ੍ਹਾਂ ਅਸੀਂ ਚੁੱਕ ਦੇਵਾਂਗੇ, ਅਗਲੀ ਵਾਰੀ ਅਗਲਾ ਆਉਣ ਤੋਂ ਪਹਿਲਾਂ ਸੋਚੇਗਾ ਵੀ ਮੈਂ ਚੱਲਿਆ ਅਤੇ ਲੈ ਕੇ ਚੱਲਾਂ, ਪਰ ਅਸੀਂ ਤਾਂ ਅਗਲੇ ਨੂੰ ਆਪ ਸ਼ਹਿ ਦਿੰਦੇ ਹਾਂ ਵੀ ਕੋਈ ਗੱਲ ਨਹੀਂ, ਤੂੰ ਤੁਰਿਆ ਆਇਆ, ਅਸੀਂ ਤੇਰੇ ਵਾਸਤੇ ਬੈਠੇ ਹਾਂ। ਅਤੇ ਕੱਲ੍ਹ ਨੂੰ ਤਾਂ ਲੋਕ ਕਹਿਣਗੇ ਵੀ ਸਾਡੇ ਤੋਂ ਧੁਨ ਪੌੜੀਆਂ ਨਹੀਂ ਚੜ੍ਹਿਆ ਜਾਂਦਾ, ਚਾਰ ਸੇਵਾਦਾਰ ਰੱਖੋ ਸਾਨੂੰ ਚੁੱਕ ਕੇ ਲੈ ਕੇ ਅੰਦਰ ਜਾਣ ਅਤੇ ਮੱਥਾ ਟਿਕਾ ਕੇ ਚੁੱਕ ਕੇ ਬਾਹਰ ਲੈ ਕੇ ਆਉਣ, ਅਤੇ ਸਾਨੂੰ ਉਹ ਵੀ ਰੱਖਣੇ ਪੈਣਗੇ। ਸੋ ਇਹਨਾਂ ਗੱਲਾਂ ਦਾ ਪਰਹੇਜ਼ ਕਰਨਾ ਚਾਹੀਦਾ ਗੁਰੂ ਘਰ ਆ ਕੇ। ਬਚਨ ਇਹ ਹੈ, ਸ਼ਾਸਤਰਾਂ ਵਿੱਚ ਇਹ ਗੱਲ ਲਿਖੀ ਹੈ ਵੀ ਕਿਸੇ ਦਾ ਲਾਇਆ ਹੋਇਆ ਕੱਪੜਾ ਨਾ ਪਾਓ, ਅਗਲੇ ਦੀ ਚਮੜੀ ਨੂੰ ਕੋਈ ਵੀ ਰੋਗ ਹੋ ਸਕਦਾ ਹੈ ਅਤੇ ਉਹ ਕੱਪੜੇ ਦੇ ਰਾਹੀਂ ਉਹ ਰੋਗ ਤੈਨੂੰ ਵੀ ਲੱਗ ਸਕਦਾ ਹੈ। ਪਿੱਛੇ ਜਿਹੇ ਕਰੋਨਾ ਕਾਲ ਦੇ ਵਿੱਚ ਕਿੰਨੀਆਂ ਹਦਾਇਤਾਂ ਸਨ ਵੀ ਆਪਣੇ ਹੱਥ ਜਿਹੜੇ ਸਾਬਣ ਨਾਲ ਚੰਗੀ ਤਰ੍ਹਾਂ ਮਾਂਜੋ, ਦੂਜਿਆਂ ਤੋਂ ਇੰਨੇ ਫੁੱਟ ਦੂਰ ਰਹੋ, ਬਿਮਾਰੀ ਹੈ ਇੱਕ ਦੂਜੇ ਤੋਂ ਲੱਗਦੀ ਹੈ, ਛੂਤ ਦਾ ਰੋਗ ਹੈ, ਅਤੇ ਉਦੋਂ ਅਸੀਂ ਸਭ ਕੁਝ ਕੀਤਾ ਹੀ ਹੈ ਨਾ, ਸਭ ਕੁਝ ਕੀਤਾ ਹੈ, ਉਹਨਾਂ ਪਾਬੰਦੀਆਂ ਨੂੰ ਮੰਨਿਆ ਹੈ। ਅਤੇ ਗੁਰਮੁਖੋ ਜਦੋਂ ਅਸੀਂ ਠੀਕ ਹੋ ਜਾਂਦੇ ਫਿਰ ਬਾਹਰ ਹੋ ਜਾਂਦੇ। ਇਸ ਕਰਕੇ ਬਸਤਰ ਜਿਹੜਾ ਕਿਸੇ ਦਾ ਵੀ ਆਪਣੇ ਤਨ 'ਤੇ ਨਾ ਪਾਉਣਾ ਕਰੇ, ਆਪਣਾ ਬਸਤਰ ਹੀ ਪਾਵੇ, ਭਾਵੇਂ ਉਹ ਸਸਤਾ ਹੋਵੇ ਅਤੇ ਭਾਵੇਂ ਉਹ ਪੁਰਾਣਾ ਹੋਵੇ, ਉਸਨੂੰ ਧੋ ਕੇ ਸਾਫ਼ ਕਰਕੇ ਵਰਤਣਾ ਕਰੇ। ਉਚਿਸ਼ਟ ਭੋਗ ਕੁਲ ਰੀਤ। ਅਤੇ ਇਸੇ ਤਰ੍ਹਾਂ ਅਗਲਾ ਬਚਨ ਕਰਦੇ ਕਹਿਣ ਲੱਗੇ ਭਾਈ ਜੂਠਾ ਖਾਣਾ ਨਾ ਕਦੇ ਵੀ ਖਾਵੇ। ਰੋਟੀ ਪ੍ਰਸ਼ਾਦਾ ਜਿਹੜਾ ਤੁਸੀਂ ਛਕਣਾ ਹੈ ਨਾ, ਉਹ ਆਪਣਾ ਜਿੰਨਾ ਛਕਣਾ ਉਹ ਛਕੋ, ਆਪਣੀ ਜੂਠ ਕਿਸੇ ਨੂੰ ਨਾ ਦਿਓ ਅਤੇ ਕਿਸੇ ਦੀ ਜੂਠ ਆਪ ਨਾ ਖਾਓ। ਇਹ ਮਰਿਆਦਾ ਹੈ, ਇਹ ਬਚਨ ਹੈ ਵੀ ਕਿਸੇ ਦਾ ਜੂਠਾ ਭੋਜਨ ਨਾ ਛਕੋ। ਉਹਦੇ ਵਿੱਚ ਵੀ ਤੁਹਾਨੂੰ ਕੋਈ ਨਾ ਕੋਈ ਤਣ ਦਾ ਰੋਗ ਲੱਗੇਗਾ। ਜਿਹਦੀ ਜੂਠ ਖਾਂਦੇ ਪਏ ਹੋ, ਜੂਠ ਖਾਣ ਵਾਲੇ ਦੇ ਵਿੱਚ ਜਿਹਦਾ ਜੂਠਾ ਖਾਧਾ ਉਹਦੇ ਔਗਣ ਆ ਜਾਂਦੇ, ਜੂਠ ਖਾਣ ਦੇ ਨਾਲ ਉਹਦੀਆਂ ਬਿਮਾਰੀਆਂ ਆ ਜਾਂਦੀਆਂ, ਰੋਗ ਆ ਜਾਂਦੇ। ਜੂਠਾ ਭੋਜਨ ਨਹੀਂ ਛਕਣਾ ਹੈ। ਅਤੇ ਅਗਲਾ ਬਚਨ ਬਖਸ਼ਿਸ਼ ਕਰਦੇ ਕਹਿਣ ਲੱਗੇ ਭਾਈ ਇਹ ਜਿਹੜੇ ਜੂਠੇ ਭੋਜਨ ਖਾਣੇ ਕੁੱਲ ਰੀਤ, ਅਤੇ ਕੁੱਲ ਰੀਤ ਤੋਂ ਭਾਵ ਹੈ ਗੁਰਮਤ ਦੇ ਵਿਰੁੱਧ ਕੁੱਲ ਰੀਤ ਕਰਨੀ, ਉਹ ਮਨਾ ਹੈ। ਜੋ ਗੁਰਮਤ ਵਿੱਚ ਹੈ ਨਾ ਬਚਨ, ਗੁਰੂ ਦੀ ਮਰਿਆਦਾ ਵਿੱਚ ਉਹਨਾਂ ਬਚਨਾਂ ਨੂੰ ਰੱਖੇ, ਜਿਹੜਾ ਗੁਰੂ ਦੀ ਮਰਿਆਦਾ ਵਿੱਚ ਬਚਨ ਨਹੀਂ ਹੈ ਉਹਨੂੰ ਨਾ ਕਰੇ, ਗੁਰੂ ਦੀ ਮਰਿਆਦਾ ਤੋਂ ਬਾਹਰ ਵਾਲਾ ਕੰਮ ਨਾ ਕਰੇ, ਗੁਰੂ ਦੀ ਮਰਿਆਦਾ ਵਿੱਚ ਕੰਮ ਕਰੇ। ਅਤੇ ਗੁਰਮੁਖੋ ਅੱਜ ਕੱਲ੍ਹ ਅਸੀਂ ਬਹੁਤੇ ਕੰਮ ਗੁਰੂ ਦੀ ਮਰਿਆਦਾ ਤੋਂ ਬਾਹਰ ਹੀ ਕਰਦੇ ਹਾਂ, ਜਿਵੇਂ ਕਿ ਸਾਡੇ ਵਿਆਹਾਂ ਦੇ ਵਿੱਚ ਵਰਮਾਲਾ ਪਾਉਣ ਦਾ ਇੱਕ ਰਿਵਾਜ਼ ਚੱਲਿਆ। ਗੁਰੂ ਘਰ ਆਈਦਾ ਨਾ, ਮੱਥਾ ਟੇਕੀਦਾ, ਚਾਰ ਲਾਵਾਂ ਹੁੰਦੀਆਂ, ਪ੍ਰਕਰਮਾ ਹੁੰਦੀਆਂ, ਬੈਠ ਕੇ ਕੀਰਤਨ ਸੁਣਦੇ, ਫਿਰ ਅਰਦਾਸ ਹੁੰਦੀ ਹੈ, ਹਰੇਕ ਬੰਦਾ ਸਿਰ ਢੱਕ ਕੇ ਬੈਠਾ ਮਹਾਰਾਜ ਦੀ ਹਜ਼ੂਰੀ ਵਿੱਚ, ਸਾਰੇ ਬਾਣੀ ਪੜ੍ਹਦੇ ਪਏ, ਸੁਣਦੇ ਪਏ, ਭਲਾ ਹੁੰਦਾ ਪਿਆ। ਪਰ ਇੱਕ ਰੀਤ ਅਸੀਂ ਬਣਾ ਲਈ ਹੈ ਵਰਮਾਲਾ ਪਾਉਣ ਦੀ, ਇਹ ਹਿੰਦੂ ਧਾਰਮਿਕ ਇੱਕ ਮਰਿਆਦਾ ਇੱਕ ਰਸਮ ਹੈ, ਹਿੰਦੂ ਧਾਰਮਿਕ ਹਿੰਦੂ ਲੋਕ ਕਰਦੇ, ਵਰਮਾਲਾ ਪਾਉਂਦੇ ਫੁੱਲਾਂ ਦੀ ਮਾਲਾ। ਅਸੀਂ ਉਸ ਰੀਤੀ ਦਾ ਵੀ ਇੱਕ ਮਜ਼ਾਕ ਬਣਾ ਲਿਆ, ਉਹ ਵੀ ਅਸੀਂ ਮਜ਼ਾਕ ਕਰਦੇ ਹਾਂ, ਕਦੇ ਕੋਈ ਵਹੁਟੀ ਨੂੰ ਤਾਂ ਚੁੱਕ ਲੈਂਦਾ, ਕਦੇ ਕੋਈ ਲਾੜੇ ਨੂੰ ਤਾਂ ਚੁੱਕ ਲੈਂਦਾ, ਉਹਦੇ ਗਲ ਵਿੱਚ ਮਾਲਾ ਪਾਉਂਦਾ, ਉਹ ਪੈਂਦੀ ਨਹੀਂ, ਉਹ ਡਿੱਗ ਪੈਂਦੀ ਹੈ, ਫਿਰ ਸਾਰੇ ਜਣੇ ਹਾ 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 ਹਾ। ਇੱਕ ਧਾਰਮਿਕ ਮਰਿਆਦਾ ਹੈ, ਇੱਕ ਧਰਮ ਦੀ ਗੱਲ ਹੈ, ਹਿੰਦੂ ਧਾਰਮਿਕ ਗ੍ਰੰਥਾਂ ਦੇ ਵਿੱਚ ਉਸਦੀ ਮਰਿਆਦਾ ਲਿਖੀ ਹੈ ਵੀ ਵਰਮਾਲਾ ਦਾ ਭਾਵ ਕੀ ਹੈ, ਵਰਮਾਲਾ ਕਿਉਂ ਪਾਉਂਦੇ। ਸਾਡੇ ਲੋਕਾਂ ਨੇ ਦੂਜੇ ਧਰਮ ਦੇ ਲੋਕਾਂ ਦੀ ਮਰਿਆਦਾ ਦਾ ਮਜ਼ਾਕ ਬਣਾ ਦਿੱਤਾ, ਇਹ ਕਿਹੜੀ ਸਿਆਣਪ ਹੈ, ਇਹ ਕਿੱਧਰ ਦੀ ਬਹਾਦਰੀ ਹੈ ਵੀ ਵਰਮਾਲਾ
ਜੀਵਨ ਸਾਥੀ ਇੱਕ ਦੂਜੇ ਦੇ ਗਲ ਵਿੱਚ ਪਾਉਣ ਲੱਗੇ ਤਾਂ ਉਹਨੂੰ ਚੁੱਕੇ ਮੋਢਿਆਂ 'ਤੇ ਬਿਠਾ ਲਓ। ਭਾਵ ਇਹ ਵਿਖਾਉਣਾ ਵੀ ਅਸੀਂ ਉੱਚੇ ਹਾਂ, ਸਾਡੇ ਵਿੱਚ ਜ਼ਿਆਦਾ ਜ਼ੋਰ ਹੈ। ਦੂਜਾ ਆਉਂਦਾ ਉਹ ਉਸ ਤੋਂ ਵੀ ਤਾਂ ਚੁੱਕ ਦਿੰਦਾ ਵੀ ਮੇਰੇ ਵਿੱਚ ਜ਼ਿਆਦਾ ਜ਼ੋਰ ਹੈ। ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਦੇ, ਹਾਸੇ ਵਾਲੇ ਕੰਮ ਕਰਦੇ, ਕਈ ਡਿੱਗੇ ਅਤੇ ਕਈਆਂ ਨੇ ਸੱਟਾਂ ਵੀ ਲਵਾਈਆਂ ਅਤੇ ਸੱਟ ਮੁੜ ਕੇ ਇਹੋ ਜਿਹੀ ਲੱਗਦੀ ਹੈ ਸਾਰੀ ਉਮਰ ਫਿਰ ਉੱਠਣ ਜੋਗਾ ਨਹੀਂ ਰਹਿ ਜਾਂਦਾ। ਸੋ ਕੋਈ ਵੀ ਮਰਿਆਦਾ ਹੈ, ਆਪਣੀ ਮਰਿਆਦਾ ਵਿੱਚ ਰਹੋ, ਕਿਸੇ ਮਰਿਆਦਾ ਦਾ ਮਖੌਲ ਨਾ ਉਡਾਓ। ਇਹ ਅਸੀਂ ਮਖੌਲ ਵਾਲੇ ਪਾਸੇ ਪੈ ਗਏ ਹਾਂ। ਵਰਮਾਲਾ ਪਾਉਣੀ ਹੈ ਅਤੇ ਉੱਥੇ ਫਿਰ ਆਪਣਾ ਆਪਣਾ ਜ਼ੋਰ ਵਿਖਾਇਆ ਜਾਂਦਾ। ਲੜਕੀ ਵਾਲੇ ਆਪਣਾ ਵਿਖਾਉਂਦੇ, ਲੜਕੇ ਵਾਲੇ ਆਪਣਾ ਵਿਖਾਉਂਦੇ, ਇੱਕ ਦੂਜੇ ਨੂੰ ਮੋਢਿਆਂ 'ਤੇ ਚੁੱਕੇ ਤਾਂ ਲਈ ਫਿਰਦੇ। ਨਹੀਂ, ਇਹ ਮਰਿਆਦਾ ਨਹੀਂ ਹੈ। ਗੁਰੂ ਘਰ ਦੀ ਮਰਿਆਦਾ ਤਾਂ ਇਹੋ ਹੀ ਹੈ ਵੀ ਚਾਰ ਲਾਵਾਂ ਹੋਣ, ਕੀਰਤਨ ਹੋਵੇ, ਅਰਦਾਸ ਹੋਵੇ, ਪ੍ਰਸ਼ਾਦ ਵੰਡਿਆ ਜਾਵੇ। ਇਸ ਤੋਂ ਅੱਗੇ ਕਰਨ ਦੀ ਲੋੜ ਨਹੀਂ ਹੈ, ਪਰ ਅਸੀਂ ਇਹ ਕਰਦੇ ਪਏ ਹਾਂ, ਇਹ ਵੀ ਕਰਦੇ ਪਏ ਹਾਂ। ਜਿਹੜੀਆਂ ਗੱਲਾਂ ਦੀ ਨਹੀਂ ਲੋੜ, ਉਹਦਾ ਅਸੀਂ ਮਜ਼ਾਕ ਬਣਾ ਦਿੱਤਾ। ਹਿੰਦੂ ਧਰਮ ਦੀ ਮਰਿਆਦਾ ਦਾ ਵੀ ਮਜ਼ਾਕ ਬਣਾਇਆ ਹੋਇਆ, ਇਹ ਸਾਡੀ ਹਾਲਤ ਹੈ। ਜੀਵ ਜੀਵ ਕਾ ਆਪ ਹਰੇ ਚੁਗਲੀ ਤੋਰੇ ਪ੍ਰੀਤ। ਕਿਸੇ ਬੰਦੇ ਦੀ ਰੋਜ਼ੀ ਰੋਟੀ ਚੁਗਲੀ ਕਰਕੇ ਨਾ ਖਰਾਬ ਕਰੇ। ਜੇ ਬੰਦਾ ਕੋਈ ਰੋਜ਼ੀ ਰੋਟੀ ਖਾਂਦਾ ਹੈ ਨਾ, ਕੋਈ ਕੰਮ ਕਰਦਾ, ਕੋਈ ਨੌਕਰੀ ਕਰਦਾ, ਅਤੇ ਪਾਤਸ਼ਾਹ ਦਾ ਬਚਨ ਹੈ ਵੀ ਉਸ ਰੋਟੀ ਖਾਂਦੇ ਬੰਦੇ ਦੀ ਰੋਟੀ ਖਿੱਚਣੀ ਚੁਗਲੀ ਕਰਕੇ, ਚੁਗਲੀ ਕਰਕੇ ਵੀ ਇਹ ਬੰਦਾ ਬੜਾ ਮਾੜਾ ਹੈ, ਗਲਤ ਹੈ, ਫਲਾਣ ਹੈ, ਆਪਣੇ ਕੋਲੋਂ ਦੋ ਚਾਰ ਗੱਲਾਂ ਹੋਰ ਕਰਕੇ ਅਗਲੇ ਦੀ ਨੌਕਰੀ ਖਰਾਬ ਕਰ ਦੇਣੀ, ਅਗਲੇ ਦੀ ਰੋਜ਼ੀ ਰੋਟੀ ਖਰਾਬ ਕਰਨੀ। ਪਾਤਸ਼ਾਹ ਕਹਿਣ ਲੱਗੇ ਜੀਵ ਜੀਵਕਾ ਆਪ ਹਰੇ, ਕਿਸੇ ਜੀਵ ਦੀ ਆਪ ਜੀਵਕਾ ਨੂੰ ਹਰੇ ਨਾ, ਖੋਵੇ ਨਾ। ਕਿਵੇਂ ਨਾ ਖੋਵੇ? ਚੁਗਲੀ ਕਰਕੇ। ਚੁਗਲੀ ਤੋਰੈ ਪ੍ਰੀਤ, ਚੁਗਲੀ ਕਰਕੇ ਕਿਸੇ ਦਾ ਕੰਮ ਨਾ ਵਿਗਾੜਨਾ ਕਰੇ। ਤਿਕ ਜੀਵਨ ਇਹ ਪਾਪ ਹੈ, ਤ੍ਰਿਗਾਕਾਰ ਹੈ। ਜਿੰਨੇ ਕੰਮ ਉੱਤੇ ਆਪਾਂ ਲਿਖੇ ਨੇ ਨਾ, ਪੜ੍ਹੇ ਨੇ, ਬਲਦ 'ਤੇ ਚੜ੍ਹਨਾ, ਗਾਂ 'ਤੇ ਭਾਰ ਲੱਦਣਾ, ਕੱਪੜਾ ਪਰਾਇਆ ਪਾਉਣਾ, ਜਿੰਨੀਆਂ ਗੱਲਾਂ ਆਪਾਂ ਸਰਵਣ ਕੀਤੀਆਂ, ਜਿਹੜਾ ਬੰਦਾ ਇਹ ਕਰਮ ਕਰਦਾ ਹੈ ਕਹਿੰਦੇ ਤ੍ਰਿਗਾਕਾਰ ਹੈ ਭਾਈ, ਉਹਨੂੰ ਲਾਹਣਤ ਹੈ ਉਸ ਬੰਦੇ ਨੂੰ। ਇੱਕ ਨਹੀਂ, ਕਈ ਲਾਹਣਤਾਂ ਨੇ ਉਸ ਬੰਦੇ ਨੂੰ ਜਿਹੜਾ ਇਸ ਤਰ੍ਹਾਂ ਦੇ ਕੰਮ ਕਰਦਾ ਹੈ। ਸੁਰਗ ਨਾ ਲਹਿ ਕਿਹ ਕਾਲ, ਉਹਨੂੰ ਸਵਰਗ ਨਹੀਂ ਮਿਲੇਗਾ। ਜੇ ਉਹ ਬੰਦਾ ਆਖੇ ਨਾ ਵੀ ਮੈਂ ਮਰ ਕੇ ਹੁਣ ਸਵਰਗਾਂ 'ਤੇ ਜਾਵਾਂਗਾ, ਸਵਰਗਾਂ ਦੇ ਵਿੱਚ ਨਹੀਂ ਜਾਏਗਾ। ਕਿੱਥੇ ਜਾਵੇਗਾ? ਨਰਕਾਂ 'ਚ ਹੀ ਜਾਏਗਾ, ਕਿਉਂਕਿ ਕੰਮ ਹੀ ਸਾਰੇ ਉਸਨੇ ਗਲਤ ਕੀਤੇ, ਪੁੱਠੇ ਕੰਮ ਕੀਤੇ। ਫਿਰ ਮਾੜਿਆਂ ਕੰਮਾਂ ਦੀ ਸਜ਼ਾ ਵੀ ਉਸ ਤਰ੍ਹਾਂ ਦੀ ਮਿਲਦੀ ਹੈ। ਇਸ ਤਰ੍ਹਾਂ ਦੇ ਕੰਮ ਕਰਕੇ ਫਿਰ ਉਹ ਜੀਵ ਜਿਹੜਾ ਹੈ ਕਹਿਣ ਲੱਗੇ ਵੀ ਉਹ ਸਵਰਗਾਂ ਵਿੱਚ ਨਹੀਂ ਬਲਕਿ ਨਰਕਾਂ ਵਿੱਚ ਪੈਂਦਾ ਹੈ। ਸਿਦਕ ਸ਼ੂਰ ਗੁਰਬਚਨ ਹੱਥ, ਕਦੇ ਵੀ ਸਿਦਕ ਨਾ ਛੱਡੇ। ਪਰ ਜਿਹਨੇ ਸਿਦਕ ਛੱਡ ਦਿੱਤਾ ਔਰ ਗੁਰੂ ਬਚਨ ਨੂੰ ਮੋੜਿਆ ਜਾਂ ਤੋੜਿਆ ਹੈ, ਅਣਗਲੇ ਭਾਲ ਤੇ ਪਾਤਸ਼ਾਹ ਕਹਿਣ ਲੱਗੇ ਮੱਥੇ ਦੇ ਅਣਗਿਣਤ ਦੋਖ ਮਲੀ ਦੇ ਹਨ। ਮੱਥੇ 'ਤੇ ਲਿਖੇ ਹੋਏ ਪਾਪ ਗੁਨਾਹ ਗੁਰੂ ਦੀ ਸੰਗਤ ਵਿੱਚ ਆ ਕੇ ਮੁੱਕ ਜਾਂਦੇ ਹਨ। ਦਸ ਕਰਮਣ ਕੇ ਸਾਲਸੀ ਕਾਇਆ ਮਨ ਅਰ ਬਾਚ, ਬਚਨ ਕਰਦੇ ਪਏ ਕਹਿਣ ਲੱਗੇ ਗੁਰਮੁਖੋ ਬਚਨ ਇਹ ਹੈ ਵੀ ਜੋ ਮਨ ਦੇ ਬਚਨ ਨੇ ਅਤੇ ਕਾਇਆ ਦੇ ਬਚਨ ਹਨ, ਉਹ ਇੱਥੇ ਦਸ ਕਰਮ ਲਿਖੇ ਨੇ। ਕੁਝ ਮਨ ਦੇ ਕਰਮ ਹੁੰਦੇ, ਕੁਝ ਸਰੀਰ ਦੇ ਕਰਮ ਹੁੰਦੇ। ਕੁਝ ਸਰੀਰ ਕਰਕੇ ਛੱਡਣੇ ਨੇ, ਕੁਝ ਮਨ ਕਰਕੇ ਛੱਡਣੇ। ਸਰੀਰ ਕਰਕੇ ਜਿਹੜੇ ਛੱਡਣੇ ਨੇ ਉਹਨਾਂ ਦੀ ਗਿਣਤੀ ਵੱਖਰੀ ਹੈ, ਜਿਹੜੇ ਮਨ ਕਰਕੇ ਛੱਡਣੇ ਉਹਨਾਂ ਦੀ ਗਿਣਤੀ ਵੱਖਰੀ ਹੈ। ਬਚਨ ਕਰਦੇ ਪਏ ਕਹਿਣ ਲੱਗੇ ਦਸ ਕਰਮਨ ਕੋ ਸਾਲਸੀ, ਜਿਹੜੇ ਦਸ ਕਰਮ ਨੇ ਨਾ ਉਹਨਾਂ ਨੂੰ ਭਾਈ ਤਿਆਗ ਨਾ ਕਰੇ। ਕਾਇਆ ਮਨ ਅਰ ਬਾਚ, ਕੁਝ ਨੇ ਸਰੀਰ ਦੇ, ਕੁਝ ਕਰਮ ਨੇ ਮਨ ਦੇ, ਅਤੇ ਕੁਝ ਬਚਨ ਨੇ, ਕੁਝ ਕਰਮ ਨੇ ਬਚਨਾਂ ਦੇ। ਕੁਝ ਕੰਮ ਅਸੀਂ ਜ਼ੁਬਾਨ ਨਾਲ ਕਰਦੇ ਹਾਂ, ਉਹ ਵੀ ਸਾਡੇ ਕਰਮ ਨੇ। ਕੁਝ ਕਰਮ ਨੇ ਜਿਹੜੇ ਮਨ ਕਰਕੇ ਕਰਦੇ ਹਾਂ, ਅਤੇ ਕੁਝ ਕਰਮ ਸਰੀਰ ਕਰਕੇ। ਜਿਵੇਂ ਮੰਨ ਲਓ ਕਿ ਅਸੀਂ ਕਿਸੇ ਦਾ ਮਾੜਾ ਸੋਚਿਆ ਹੈ, ਮਾੜਾ ਸੋਚਿਆ ਹੈ ਪਰ ਕੀਤਾ ਨਹੀਂ ਹੈ, ਸੋਚਿਆ ਮਨ ਵਿੱਚ, ਮੈਂ ਇੱਥੇ ਬੈਠਾ ਸੋਚੀ ਜਾਵਾਂ ਕਿ ਫਲਾਣੇ ਦਾ ਨੁਕਸਾਨ ਹੋਣਾ ਚਾਹੀਦਾ, ਇਹ ਮੇਰੇ ਮਨ ਦਾ ਪਾਪ ਹੋਵੇਗਾ। ਮੈਂ ਉੱਠ ਕੇ ਗਿਆ ਨਹੀਂ ਉਹਦਾ ਮਾੜਾ ਕਰਨ ਵਾਸਤੇ, ਬੈਠਾ ਮੈਂ ਆਪਣੀ ਜਗ੍ਹਾ 'ਤੇ ਹੀ ਹਾਂ, ਪਰ ਜਿੱਥੇ ਮੈਂ ਬੈਠਾ ਹਾਂ ਉੱਥੇ ਬੈਠਦਾ ਮੈਂ ਇਹ ਸੋਚਦਾ ਪਿਆ ਵੀ ਇਹਦਾ ਮਾੜਾ ਹੋ ਜਾਵੇ, ਇਹ ਮਨ ਦਾ ਪਾਪ ਹੈ। ਦੂਜਾ ਬਾਣੀ ਦਾ ਪਾਪ ਕੀ ਹੈ? ਜਿਹੜਾ ਮੈਂ ਜ਼ੁਬਾਨ ਦੇ ਨਾਲ ਬੋਲ ਕੇ ਦੱਸਿਆ ਵੀ ਫਲਾਣਿਆਂ ਜਾ ਕੇ ਫਲਾਣੇ ਦਾ ਕੰਮ ਵਿਗਾੜ ਦੇ, ਜਾਂ ਮੈਂ ਦੱਸ ਦੇਵਾਂ ਵੀ ਇਸ ਬੰਦੇ ਵਿੱਚ ਇਹ ਔਗਣ ਹੈ, ਬੋਲ ਕੇ ਕਿਸੇ ਦਾ ਨੁਕਸਾਨ ਕਰਨਾ, ਉਹ ਸਾਡੀ ਜ਼ੁਬਾਨ ਦਾ ਪਾਪ ਹੈ। ਅਤੇ ਤੀਜਾ ਪਾਪ ਮੰਨਿਆ ਸਾਡੇ ਸਰੀਰ ਦਾ ਵੀ ਮੈਂ ਉੱਠ ਕੇ ਤੋਰੀ ਪਵਾਂ ਵੀ ਮੈਂ ਹੋਰ ਕੰਮ ਭਾਵੇਂ ਨਾ ਕਰਾਂ ਪਰ ਆਹ ਤਾਂ ਜ਼ਰੂਰ ਕਰਾਂਗਾ, ਮੈਂ ਆਪਣਾ ਭਲਾ ਭਾਵੇਂ ਨਾ ਕਰਾਂ, ਮੈਂ ਦੁਨੀਆ ਦਾ ਭਲਾ ਭਾਵੇਂ ਨਾ ਕਰ ਸਕਾਂ ਪਰ ਤੇਰਾ ਮੈਂ ਜ਼ਰੂਰ ਬੁਰਾ ਕਰਾਂਗਾ, ਇਹ ਸਰੀਰ ਦਾ ਪਾਪ ਹੈ। ਸੋ ਇਸ ਤਰ੍ਹਾਂ ਤਿੰਨ ਪਾਪ ਲਿਖੇ ਨੇ। ਮਨ ਦਾ ਪਾਪ ਹੈ ਸੋਚਣਾ ਕਿਸੇ ਦਾ ਮਾੜਾ,
ਤਾਂ ਹੀ ਮਹਾਰਾਜ ਨੇ ਆਖਿਆ ਪਰਕਾ ਬੁਰਾ ਨਾ ਰੱਖੋ ਚੀਤ। ਪਰਾਏ ਦਾ ਬੁਰਾ ਮਨ ਵਿੱਚ ਵੀ ਨਾ ਰੱਖ, ਕਿਉਂਕਿ ਮਨ ਦਾ ਪਾਪ ਹੈ। ਅਤੇ ਫਿਰ ਪਰਾਏ ਦਾ ਬੁਰਾ ਸ਼ਬਦਾਂ ਕਰਕੇ ਨਾ ਕਰ, ਬੋਲ ਕੇ ਨਾ ਕਿਸੇ ਦਾ ਵਿਗਾੜ। ਅਤੇ ਤੀਜਾ ਕੰਮ ਹੈ ਸਰੀਰ ਕਰਕੇ ਕਰ ਵੀ ਨਾ। ਇਹ 10 ਪਾਪ ਮੰਨੇ ਨੇ, ਤਨ ਦੇ, ਮਨ ਦੇ, ਔਰ ਸਾਡੀ ਬਾਣੀ ਦੇ, ਸਾਡੇ ਬਚਨਾਂ ਦੇ। ਇਹਨਾਂ ਨੂੰ ਛੱਡਣਾ ਕਰੇ। ਚਾਰ ਵਰਣ ਮਹਿ ਸਾਧ ਸੂ ਜਮ ਗ੍ਰਹਿ ਜਾਏ ਨਾ ਸਾਚ। ਕਹਿਣ ਲੱਗੇ ਇਸੇ ਤਰ੍ਹਾਂ ਚਾਰ ਜਿਹੜੇ ਵਰਣ ਹਨ, ਖੱਤਰੀ, ਬ੍ਰਾਹਮਣ, ਸ਼ੂਦਰ ਅਤੇ ਵੈਸ, ਇਹਨਾਂ ਵਿੱਚ ਜਿਹੜਾ ਵੀ ਸਾਧ ਹੋਵੇਗਾ ਨਾ, ਸਾਧੂ, ਉਹ ਜਮਾਂ ਦੇ ਵਿੱਚ ਨਹੀਂ ਜਾਵੇਗਾ। ਚੌਂ ਵਰਨਾਂ ਵਿੱਚ ਉਹ ਵਿਅਕਤੀ ਸਾਧੂ ਹੈ, ਸੱਚ ਜਾਣੋ, ਉਹ ਜਮ ਦੇ ਪੁਰ ਨਹੀਂ ਜਾਵੇਗਾ, ਜਮਾਂ ਦੇ ਵੱਸ ਨਹੀਂ ਪਵੇਗਾ, ਜਿਹਨੇ ਇਹ ਬਚਨ ਕਮਾਉਣਾ ਕੀਤੇ ਹਨ। ਹਿੰਸਾ ਪਰਤ੍ਰਿਆ ਪਰਦ੍ਰਵ ਤੀਨ ਤਜੈ ਇਹ ਦੇਹ। ਜਿਹੜੇ ਸਰੀਰ ਦੇ ਤਿੰਨ ਪਾਪ ਨੇ, ਉਹਨੇ ਅਹਿੰਸਾ, ਹਿੰਸਾ ਤੋਂ ਭਾਵ ਹੁੰਦਾ ਹੱਤਿਆ ਕਰਨੀ, ਕਿਸੇ ਜੀਵ ਦੀ ਹੱਤਿਆ ਕਰਨੀ, ਇਹ ਸਰੀਰ ਦਾ ਪਾਪ ਹੈ। ਕਿਉਂਕਿ ਅਸੀਂ ਜੋ ਵੀ ਸੋਟਾ ਡਾਂਗ ਫੜਾਂਗੇ, ਕੁਹਾੜੀ ਫੜਾਂਗੇ, ਦਾਤਰ ਫੜਾਂਗੇ, ਕਿਸੇ ਨੂੰ ਵੱਢਣ ਵਾਸਤੇ ਹੱਥ ਵਿੱਚ ਹੀ ਫੜਿਆ ਨਾ, ਸਰੀਰ ਦੇ ਨਾਲ ਹੀ ਫੜਿਆ ਨਾ, ਕਿਸੇ ਜੀਵ ਦੀ ਹੱਤਿਆ ਕਰਨੀ, ਇਹ ਸਾਡੇ ਤਨ ਦਾ ਪਾਪ ਹੈ, ਸਰੀਰ ਦਾ ਪਾਪ ਇਸ ਨੂੰ ਮੰਨਿਆ ਹੈ ਵੀ ਕਿਸੇ ਜੀਵ ਦੀ ਹੱਤਿਆ ਨਾ ਕਰ। ਦੂਜਾ ਵਚਨ ਹੈ ਪਾਰਤ੍ਰੇ, ਦੂਜੇ ਦੇ ਸਰੀਰ ਦੇ ਨਾਲ ਮਿਲਾਪ ਕਰਨਾ, ਇਹ ਵੀ ਸਾਡੇ ਤਨ ਦਾ ਪਾਪ ਹੈ। ਅਤੇ ਤੀਜਾ ਵਚਨ ਹੈ ਪਰਦ੍ਰਵ, ਪਰਾਏ ਧਨ ਨੂੰ ਚੁਰਾ ਲੈਣਾ, ਪਰਾਏ ਧਨ ਨੂੰ ਲੁੱਟ ਲੈਣਾ, ਪਰਾਏ ਧਨ 'ਤੇ ਕਬਜ਼ਾ ਕਰ ਲੈਣਾ, ਪਰਾਏ ਦੀ ਜ਼ਮੀਨ 'ਤੇ ਕਬਜ਼ਾ ਕਰ ਲੈਣਾ ਦੂਜੇ 'ਤੇ। ਇਹ ਤਨ ਦੇ ਪਾਪ ਲਿਖੇ ਨੇ ਵੀ ਇਹ ਤਨ ਦੇ ਤਿੰਨ ਪਾਪ ਨੇ, ਇਹ ਨਾ ਕਰੇ। ਇੱਕ ਜੀਵ ਹੱਤਿਆ ਨਾ ਕਰੇ, ਇੱਕ ਇਸੇ ਤਰ੍ਹਾਂ ਪਰਾਏ ਦੇ ਨਾਲ ਮੇਲ ਨਾ ਕਰੇ, ਅਤੇ ਤੀਜਾ ਕਿਸੇ ਦਾ ਧਨ ਨਾ ਚੁਰਾਵੇ ਜਾਂ ਕਿਸੇ ਦੀ ਜ਼ਮੀਨ ਜਾਇਦਾਦ 'ਤੇ ਕਬਜ਼ਾ ਨਾ ਕਰੇ, ਘਰ ਬਾਰ 'ਤੇ ਕਬਜ਼ਾ ਨਾ ਕਰੇ। ਜੇ ਕਰਦਾ ਤਾਂ ਇਹ ਤਿੰਨ ਪਾਪ ਸਰੀਰ ਦੇ ਮੰਨੇ ਨੇ, ਇਹਨਾਂ ਦਾ ਫਲ ਜ਼ਰੂਰ ਮਿਲੇਗਾ। ਇਹ ਫਲ ਦੇਣ ਤੋਂ ਬਿਨਾਂ ਇਹ ਕਰਮ ਟਲਣਾ ਨਹੀਂ, ਇਹਦਾ ਫਲ ਭੋਗਣਾ ਪੈਂਦਾ ਹੈ। ਤੀਨ ਤਜੈ ਇਹ ਦੇਹ, ਇਹ ਸਰੀਰ ਦੇ ਤਿੰਨ ਪਾਪ ਨੇ, ਇਹਨਾਂ ਨੂੰ ਛੱਡ ਦੇਣਾ ਕਰੇ। ਬੁਰਾ ਨਾ ਚਿਤਵੈ ਆਨਕਾ। ਅਤੇ ਇਸੇ ਤਰ੍ਹਾਂ ਮਨ ਦਾ ਕਿਹੜਾ ਪਾਪ ਹੈ? ਮਨ ਦਾ ਪਾਪ ਇਹ ਹੈ ਵੀ ਕਿਸੇ ਦਾ ਮਾੜਾ ਨਾ ਸੋਚੇ। ਤਾਂ ਹੀ ਮਹਾਰਾਜ ਦੇ ਅੱਗੇ ਆਪਾਂ ਬਚਨ ਕਰਦੇ ਹਾਂ ਨਾ, ਨਾਨਕ ਨਾਮ ਚੜ੍ਹਦੀ ਕਲਾ। ਭਾਵੇਂ ਉਹ ਭਲਾ ਹੋ ਰਿਹਾ ਜਾਂ ਨਹੀਂ ਹੋ ਰਿਹਾ, ਪਰ ਮੈਂ ਚਾਹੁੰਦਾ ਹਾਂ ਵੀ ਭਲਾ ਹੋਵੇ। ਇਸ ਕਰਕੇ ਦੂਜੇ ਦਾ ਭਲਾ ਹੋਣ ਦੀ ਅਰਦਾਸ ਕਰੇ। ਜੇ ਭਲਾ ਨਹੀਂ ਕਰ ਸਕਦਾ ਤਾਂ ਬੁਰੇ ਦੀ ਕਦੇ ਨਾ ਸੋਚ ਰੱਖੇ ਵੀ ਫਲਾਣੇ ਦਾ ਮਾੜਾ ਹੋਵੇ। ਨਹੀਂ, ਮਾੜਾ ਹੋਣ ਦਾ ਸੋਚਣਾ, ਮਨ ਵਿੱਚ ਵਿਚਾਰ ਲੈ ਕੇ ਆਉਣਾ, ਇਹ ਮਨ ਦਾ ਪਾਪ ਹੈ। ਤੂੰ ਮਨ ਵਿੱਚ ਇਹ ਸੋਚ ਵੀ ਦੂਜੇ ਦਾ ਭਲਾ ਹੋਵੇ, ਭਲਾ ਹੋਣ ਦੀ ਅਰਦਾਸ ਕਰ। ਇਹ ਗੁਰਸਿੱਖ ਦਾ ਕਰਮ ਹੈ ਭਲਾ ਮੰਗਣਾ। ਭਗਤਾਂ ਨੇ ਬਚਨ ਲਿਖਿਆ, ਆਪਣਾ ਵਿਗਾੜ ਬਰਾਨਾ ਸੰਡ ਹੈ। ਕਿਸੇ ਸਮੇਂ ਤੈਨੂੰ ਆਪਣਾ ਥੋੜ੍ਹਾ ਜਿਹਾ ਕੰਮ ਵਿਗਾੜਨਾ ਵੀ ਪਵੇ ਨਾ, ਅਤੇ ਦੂਜੇ ਦਾ ਬਣਦਾ ਹੋਵੇ ਤਾਂ ਉਹ ਬਣਾਉਣ ਦਾ ਕੋਸ਼ਿਸ਼ ਕਰ। ਕੋਈ ਗੱਲ ਨਹੀਂ, ਮੇਰਾ ਅੱਜ ਨਹੀਂ ਬਣਿਆ ਤਾਂ ਕੱਲ੍ਹ ਬਣੇਗਾ, ਪਰ ਇਹਦਾ ਨਹੀਂ ਵਿਗੜਨਾ ਚਾਹੀਦਾ। ਜਾਂ ਅਸੀਂ ਕਿਤੇ ਕੰਮ ਚੱਲੇ ਹਾਂ, ਆਪਣੇ ਕੰਮ ਜਾਂਦੇ ਪਏ ਹਾਂ, ਸਾਨੂੰ ਦੂਜੇ ਦੀ ਮਦਦ ਕਰਨ ਵਾਸਤੇ ਥੋੜ੍ਹਾ ਜਿਹਾ ਵੱਲ ਪਾਉਣਾ ਪਵੇਗਾ, ਅਤੇ ਵੱਲ ਦੀ ਫਿਕਰ ਨਾ ਕਰ ਵੀ ਮੈਨੂੰ 2 ਕਿਲੋਮੀਟਰ ਉੱਧਰ ਦੀ ਵੱਧ ਪਵੇਗਾ, 4 ਕਿਲੋਮੀਟਰ ਵੱਧ ਪਵੇਗਾ। ਨਹੀਂ, ਇਸ ਗੱਲ ਨੂੰ ਪਰੇ ਕਰਕੇ ਉਹਦਾ ਫਾਇਦਾ ਕਰ ਜਿਹਦੇ ਵਾਸਤੇ ਚੱਲਿਆ ਹੈ। ਮਹਾਰਾਜ ਕਹਿਣ ਲੱਗੇ, ਬੁਰਾ ਨਾ ਚਿਤਵੈ ਆਨਕਾ, ਮਨ ਦਾ ਪਾਪ ਇਹ ਵੀ ਕਦੇ ਕਿਸੇ ਦਾ ਮਾੜਾ ਨਾ ਸੋਚੇ, ਮਨ ਕਰਕੇ ਨਾ ਸੋਚੇ, ਖਿਆਲ ਵੀ ਨਾ ਲਿਆਵੇ ਵੀ ਇਹਦਾ ਮਾੜਾ ਹੋਵੇ, ਸਗੋਂ ਮਨ ਕਰਕੇ ਸੋਚੇ ਵੀ ਭਲਾ ਹੀ ਹੋਵੇ, ਇਹ ਮਨ ਦਾ ਪਾਪ ਹੈ। ਅਸਤ ਵਸਤ ਨਹਿ ਕੇਹ, ਅਸਤ ਵਸਤ ਨਹਿ ਕੇਹ, ਅਸਤ ਤੋਂ ਭਾਵ ਹੈ ਅਸਤ ਵਸਤੂ ਵਿੱਚ ਨਿਸ਼ਚਾ ਨਾ ਕਰੇ। ਅਸਤ ਵਸਤੂ ਕਿਹੜੀ ਹੈ? ਜਿਹੜੀ ਨਾਸ਼ਵੰਤ ਹੈ। ਨਾਸ਼ਵੰਤ ਕੀ ਹੈ? ਸਾਰੀ ਦੁਨੀਆ ਹੀ ਨਾਸ਼ਵੰਤ ਹੈ, ਭਾਵੇਂ ਸਰੀਰ ਹੈ, ਭਾਵੇਂ ਜ਼ਮੀਨ ਹੈ, ਭਾਵੇਂ ਪੈਸਾ ਹੈ, ਭਾਵੇਂ ਪਰਿਵਾਰ ਹੈ, ਭਾਵੇਂ ਸਾਡਾ ਇਹ ਸਰੀਰ ਹੈ, ਇਹ ਸਾਰੀਆਂ ਚੀਜ਼ਾਂ ਨਾਸ਼ਵੰਤ ਨੇ। ਕਿਸੇ ਵਿੱਚ ਨਿਸ਼ਚਾ ਨਾ ਕਰੇ, ਪੱਕਾ ਜਫਾ ਮਾਰ ਕੇ ਨਾ ਬੈਠੇ ਵੀ ਆਹ ਕੁਝ ਮੇਰਾ, ਮੇਰੇ ਤੋਂ ਕੋਈ ਲਿਜਾ ਹੀ ਨਹੀਂ ਸਕਦਾ, ਨਹੀਂ ਤੇਰੇ ਕੋਲ ਰਹਿਣਾ ਹੀ ਨਹੀਂ, ਇਹ ਸਭ ਕੁਝ ਅਸੱਤ ਹੈ, ਨਾਸ਼ਵੰਤ, ਝੂਠਾ ਹੈ। ਤੂੰ ਦੂਜਿਆਂ ਦੀ ਗੱਲ ਛੱਡ, ਤੂੰ ਆਪਣਾ ਸਰੀਰ ਵੀ ਆਪਣੇ ਕੋਲ ਨਹੀਂ ਰੱਖ ਸਕਦਾ। ਅਸੀਂ ਆਪਣੀ ਮਰਜ਼ੀ ਨਾਲ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਵੀ ਮੈਂ ਆਪਣਾ ਸਰੀਰ ਕਿਤੇ ਨਹੀਂ ਜਾਣ ਦੇਣਾ, ਨਹੀਂ, ਇਹ ਸਾਡੀ ਮੂਰਖਤਾ ਹੋਵੇਗੀ, ਅਸੀਂ ਆਪਣੇ ਸਰੀਰ ਨੂੰ ਵੀ ਆਪਣੇ ਕੋਲ ਨਹੀਂ ਰੱਖ ਸਕਦੇ। ਜੇ ਅਸੀਂ ਇੰਨੇ ਸਮਰੱਥ ਹੋਈਏ ਨਾ, ਤਾਂ ਅਸੀਂ ਬਚਪਨ ਵਿੱਚ ਹੀ ਰਹੀਏ ਵੀ ਬਚਪਨ ਵਿੱਚ ਬੜੀ ਮੌਜ ਹੈ, ਜਵਾਨ ਨਾ ਹੋਈਏ,
ਜੇ ਸਾਡੇ ਵਿੱਚ ਸਮਰੱਥਾ ਹੋਵੇ ਤਾਂ ਅਸੀਂ ਜਵਾਨ ਤੋਂ ਬਾਅਦ ਵਿੱਚ ਬੁਢੇਪਿਆਂ ਵਿੱਚ ਨਾ ਆਵੇ, ਅਸੀਂ ਬੁੱਢੇ ਨਾ ਹੋਈਏ, ਵੀ ਜਵਾਨ ਹੀ ਰਹਿਣਾ, ਬੁੱਢੇ ਹੋ ਕੇ ਕੀ ਕਰਨਾ। ਪਰ ਇਹ ਸਾਡੇ ਹੱਥ ਵਿੱਚ ਨਹੀਂ ਹੈ, ਇਹ ਸਾਡਾ ਸਰੀਰ ਸਾਡੇ ਹੱਥ ਵਿੱਚ ਨਹੀਂ, ਇਹਨੇ ਬੱਚੇ ਵੀ ਬਣਨਾ, ਇਹਨੇ ਜਵਾਨ ਵੀ ਬਣਨਾ, ਇਹਨੇ ਬਜ਼ੁਰਗ ਵੀ ਹੋਣਾ, ਇਹ ਸਰੀਰ ਨੇ ਬਿਮਾਰ ਵੀ ਹੋਣਾ, ਅਤੇ ਫਿਰ ਇਹ ਸਰੀਰ ਛੱਡਣਾ ਵੀ ਪੈਣਾ। ਸਾਡਾ ਸਰੀਰ ਸਾਡੇ ਹੱਥ ਵਿੱਚ ਨਹੀਂ ਹੈ, ਜਦੋਂ ਅਸੀਂ ਆਪਣਾ ਸਰੀਰ ਨਹੀਂ ਰੱਖ ਸਕਦੇ, ਇਹਦੇ ਤੋਂ ਬਿਨਾਂ ਫਿਰ ਅਸੀਂ ਕੀ ਰੱਖ ਸਕਦੇ ਹਾਂ? ਕੁਝ ਵੀ ਨਹੀਂ ਰੱਖ ਸਕਦੇ। ਦੂਜਾ ਕੁਝ ਰੱਖਣਾ ਤਾਂ ਦੂਰ ਦੀ ਗੱਲ ਹੈ, ਅਸੀਂ ਤਾਂ ਸਰੀਰ ਵੀ ਨਹੀਂ ਰੱਖ ਸਕੇ, ਤਾਂ ਹੋਰ ਕੀ ਰੱਖਾਂਗੇ? ਇਸ ਕਰਕੇ ਇਹ ਜਿਹੜਾ ਹੈ ਦੁਨੀਆਂ ਦੇ ਪਦਾਰਥ ਝੂਠੇ ਨਾਸਵੰਤ ਹਨ, ਉਹਨਾਂ ਦੇ ਵਿੱਚ ਮੋਹ ਨਾ ਪਾਉਣਾ ਕਰੇ। ਪਰ ਨਾਰੀ ਚਿੰਤਾ ਤਜੈ। ਸੋ ਇਸ ਤਰ੍ਹਾਂ ਮਨ ਕਰਕੇ ਜਿਹੜੇ ਮਾੜੇ ਖਿਆਲ ਆਉਣੇ ਉਹਨਾਂ ਨੂੰ ਛੱਡ ਦੇਵੇ। ਇਹ ਮਨ ਦੇ ਪਾਪ ਆਪਾਂ ਸੁਣਦੇ ਪਏ ਨਾ, ਵੀ ਕਿਹੜੇ ਕਿਹੜੇ ਪਾਪ ਨੇ। ਇਹ ਮਨ ਦਾ ਪਾਪ ਇਹ ਹੈ ਕਿ ਆਪਣੇ ਮਨ ਦੇ ਵਿੱਚ ਕੋਈ ਮਾੜਾ ਖਿਆਲ ਨਾ ਆਉਣ ਦੇਵੇ। ਦੁਨੀਆਂ ਦੇ ਵਿੱਚ 6 ਜਤੀ ਮੰਨੇ ਨੇ। ਦੁਨੀਆ ਕਿੰਨੀ ਹੈ? ਕਰੋੜਾਂ ਦੇ ਵਿੱਚ, ਲੱਖਾਂ ਅਰਬਾਂ ਦੇ ਵਿੱਚ ਦੁਨੀਆ ਦੀ ਗਿਣਤੀ ਹੈ। ਅਰਬਾਂ ਕਰੋੜਾਂ ਦੇ ਵਿੱਚ ਲੋਕ ਰਹਿੰਦੇ ਨੇ, ਪਰ ਉਹਦੇ ਵਿੱਚੋਂ ਜਤੀ ਕਿੰਨੇ ਨੇ? 6 ਹੀ ਨੇ, 6 ਤੋਂ ਵੱਧ ਜਤੀ ਹੋਏ ਨੇ। ਜਤੀ ਤੋਂ ਭਾਵ ਇਹ ਨਹੀਂ ਹੈ ਵੀ ਜਿਹਨੇ ਵਿਆਹ ਨਹੀਂ ਕਰਾਇਆ ਉਹ ਜਤੀ ਹੋ ਗਿਆ। ਲਛਮਣ ਨੇ ਤਾਂ ਵਿਆਹ ਕਰਾਇਆ, ਪਰ ਲਛਮਣ ਤਾਂ ਜਤੀ ਹੈ। 6 ਜਤੀਆਂ ਵਿੱਚ ਲਛਮਣ ਨੂੰ ਜਤੀ ਮੰਨਿਆ, ਪਰ ਜਤੀ ਤਾਂ ਮੰਨਿਆ ਵੀ ਉਹ ਵਿਆਹਿਆ ਵੀ ਹੋਇਆ। ਸਾਡੇ ਮਨ ਦੀ ਵਿਚਾਰ ਇਹ ਹੈ ਵੀ ਜੇ ਅਸੀਂ ਵਿਆਹ ਨਹੀਂ ਕਰਾਵਾਂਗੇ ਤਾਂ ਜਤੀ ਹੋ ਜਾਵਾਂਗੇ। ਨਹੀਂ, ਵਿਆਹ ਕਰਵਾਉਣ ਦਾ ਜਾਂ ਨਾ ਕਰਵਾਉਣ ਦਾ ਮਤਲਬ ਨਹੀਂ ਹੈ, ਜਤੀ ਹੋਣ ਦਾ ਮਤਲਬ ਹੈ ਵੀ 8 ਤਰ੍ਹਾਂ ਦੀਆਂ ਗੱਲਾਂ ਤੇਰੇ ਮਨ ਵਿੱਚ ਨਾ ਆਉਣ, 8 ਤਰ੍ਹਾਂ ਦੀਆਂ ਗੱਲਾਂ ਦਾ ਪਰਹੇਜ ਕਰਨਾ। ਪਰ ਇਹ ਬਚਨ ਕਹਿਣਾ ਬੜਾ ਸੌਖਾ, ਬਚਨ ਨੂੰ ਕਮਾਉਣਾ ਬੜਾ ਔਖਾ। 8 ਤਰ੍ਹਾਂ ਦੀਆਂ ਗੱਲਾਂ ਤੋਂ ਬਚਿਆ ਹੀ ਨਹੀਂ ਜਾਣਾ ਤੇਰੇ ਕੋਲੋਂ, ਕੋਈ ਨਾ ਕੋਈ 8ਾਂ ਵਿੱਚੋਂ ਇੱਕ ਤਾਂ ਹੋ ਹੀ ਜਾਣੀ ਹੈ। 8ਾਂ ਵਿੱਚੋਂ 1 ਹੋ ਗਈ ਅਤੇ ਫਿਰ ਤੂੰ ਜਤੀਆਂ ਵਿੱਚ ਨਹੀਂ ਆਵੇਗਾ। ਮਹਾਰਾਜ ਇੱਥੇ ਜਤੀਆਂ ਦੀ ਗੱਲ ਕਰਦੇ ਵੀ ਜਤੀ ਵਿੱਚ 8 ਗੁਣ ਕਿਹੜੇ ਹੁੰਦੇ ਨੇ ਜਿਹੜੇ ਸਾਨੂੰ ਧਾਰਨ ਕਰਨੇ ਪੈਣਗੇ, ਔਰ ਮਨ ਦੇ ਕਿਹੜੇ ਕਿਹੜੇ ਪਾਪ ਨੇ, ਜ਼ੁਬਾਨ ਦੇ ਕਿਹੜੇ ਕਿਹੜੇ ਪਾਪ ਨੇ, ਉਹ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਸਮੇਂ ਦੀ ਸਮਾਪਤੀ, ਭੁੱਲਾਂ ਦੀ ਮੁਆਫ਼ੀ, ਲਿਖੈ ਕਤ ਹੈ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਿੱਖੋ ਸ਼ਬਦ ਪਿਆਰਿਓ।